ਹਿੰਦਾ ਮਲਕਵਾਲੇ ਨੇ ਜੱਫਾ ਲਾਇਆ ਹੈ। ਮਲਕਵਾਲਾ ਵੀ ਇਸ ਸੀਜ਼ਨ ਦੇ ਵਿੱਚ ਬੱਲੇ ਬੱਲੇ ਕਰਵਾਉਂਦਾ ਆ ਰਿਹਾ ਹੈ ਕਿਉਂਕਿ ਤੇ ਮਾਲਾ ਗਾਂ ਦੀਆਂ ਟੀਮਾਂ ਨੂੰ ਮੇਰੀ ਬੇਨਤੀ ਹੈ ਮਾਲੇ ਦੀਆਂ ਟੀਮਾਂ ਜਲਦੀ ਦੇ ਨਾਲ ਫਿਰ ਮੈਦਾਨਾਂ ਵੱਲ ਪੁੱਜਣਗੀਆਂ। ਅਮਨ ਇਸ ਸਮੇਂ ਖੋਸੇ ਧੀਰ ਵਾਲਾ ਸੰਧੂ ਪਰਿਵਾਰ ਦਾ ਨੌਜਵਾਨ ਗੱਭਰੂ ਕਬੱਡੀ ਪਾ ਰਿਹਾ ਹੈ ਤੇ ਉਧਰਲੇ ਪਾਸੇ ਹੋਇਆ ਮੁਕਾਬਲਾ ਪੁਆਇੰਟ ਜਿਹੜਾ ਅਮਨ ਨੇ ਆਪਣੀ ਟੀਮ ਦੇ ਹਿੱਸੇ ਜੋੜਿਆ ਹੈ। ਇਧਰਲੇ ਪਾਸੇ ਚਮਕੌਰ ਸਿੰਘ ਜੀ ਯੂ ਐਸ ਏ ਵਾਲੇ ਕਹਿੰਦੇ ਆ जल्दी तो जल्दी खेड़ मैदान के लागे पुजन लो सामने कहते गुरलाल गंगे वाले की पाई हुई कबड्डी इस वे खेड़ मैदान कहते बठिंडे वाला नौजवान तो कहना गबरू करूंगा ट्राई चार जाफिया के उपर बोलिया हुआ धावा इस नौजवान का कहते धावी ज्यादा जोड़ा मतलब ही है धावा बोलना तो सामने बोल के धावा बहुत सोना पॉइंट अपनी टीम दे से जोड़ता हुआ है। अगली कबड्डी अमन संधू की माइक से गल करेगा दिलबाग बराड़ हिदले पास अमन खुशे अगले मैच ले माला कलसिया तलवंडी भाई हिम्मतपुरा दरबा यह टीम सारी बेनती है माला कला कौके टीम जल्दी माला कला कौके कलसिया तलवंडी भाई दीम सारी बेनती है टीम जल्दी के नाल पुजनिया चाहिए हैं। अमन संधु इस समय पवार जरा अपनी टीम के हिस्से जुड़ा है दोनों टीमों को बेनती है जल्दी से जल्दी पहुंच जाए दोनों टीम खत्म होने वाली है। उधर माला ते कौके आओ मेरे वीर जल्दी दे नाल माला ते कौके कलसिया ते तलवंडी भाई कलसिया ते तलवंडी भाई टीम जल्दी पुजन गया। उधरले पासे हिंदा मर्ग वाला नौजवान कोशिश करता है पर पॉइंट जिहड़ा है नौजवान गभरू ने अपनी टीम के हिस्से धावी ने जोड़ दिता है। ज्योति फतेहगढ़ कोरो टाने वाला नौजवान गभरू कहते क्रिकर उधर होना की टीम का मखण क्रिक होना की टीम का गभरू बन के कबड्डी पा रहा है खेल के मैदान के हम चार जाफी है एक कली तीन नौजवान गभरू वेखो सामने होया मुकाबला से पॉइंट जाफिया के हिस्से जा जुड़िया है पॉइंट जाफिया के हिस्से जा जुड़िया है। मैं भी ज्योति मानना पैना है इधर गुरजीत सिंह खालसा लंगिया ने पिंडा है नाल चंडी वाला छमी है ये रेशम का फूले वाला पिंडा है उधर भीरी बंब पुजा होया सीधी के नाल जोड़ी पूरी दुनिया भर के मशहूर है ते चल भी नौजवान भा भी कबड्डी ये अंग थाने के लागे करके गंगे का सिंह मेरे पिंडे कबड्डी पा रहे हैं नाल ही कहते सरपंच साहब जी आख रहे हैं जिस भी वीर ने लंगर छकना है वह कहते खुला लंगर जोड़ा बाबा जी दरगाह के चल रहा है लाओ सामने नौजवान कहते गुरलाल गंगे वाला बहुत सोना पॉइंट लैके वापस आता होया सारे वीर का बहुत बहुत धन्यवाद है और कबड्डी 365.com वाले वीर का भी बहुत बहुत धन्यवाद है और नाल ही माला कला बेनती है जल्दी तो जल्दी टीम जो चलते हुए मैच की कॉल है माला कला के कौके लो सामने अमन संधु की पाई हुई कबड्डी से माइक से गल करूंगा दिलबाग इधरले पासे अमन संधु कबड्डी पा रहा है जत्थे वाला अमन है संधु जत्थे वाला अमन है पर यह खोसे धीर वाला मेरे पंजाबी वीर पॉइंट जो अपनी टीम के हिस्से जोड़ता है कमल फिंगली वाला कबड्डी के जहाज के तौर पर जाने जा इधरले पासे कबड्डी पै गई है नौजवान है जनता एक लंडिया वाला भी कबड्डी का स्टार है यह भी नौजवान चढ़ती ही ब्रेस है इस सीजन के सिरे दी कबड्डियां पाउंदा आ रहा है जनता मौर नाते वाला तो उधरले पासे देखो कि टच से नौजवान गभरू भजा आ रहा है तो मेरी बेनती है माला कला वर्षी जी कौके दीम कौछियां तलवंडी भाई हिम्मतपुरा के दिड़बा दीम पुजन गए जल्दी के नाल कबड्डी के ग्राउंड वाल माला कला से कौके कौछियां तलवंडी हिम्मतपुरा के दिड़बा इधर अमर संधु खोसियां वाला कबड्डी पाता है चार जाफी है इधरले पासे सारे जगजीवन
ਫੌਜੀ ਟੀਮੇ ਯੋਧਪੁਰ ਵਾਲਾ ਤੇ ਗੁਰਲਾਲ ਅਗਲੀ ਕਬੱਡੀ ਪਾਉਂਦਾ ਹੋਇਆ। ਲਓ ਆਹ ਕਹਿੰਦੇ ਨੌਜਵਾਨ ਥਾਣੇ ਦੇ ਏਰੀਏ ਦਾ ਪੂਲੇ ਦੇ ਏਰੀਏ ਦਾ ਇਹ ਨੌਜਵਾਨ ਮੈਦਾਨ ਦੇ ਵਿੱਚ ਕਬੱਡੀ ਪਾਉਣ ਲਈ ਵਧਿਆ ਹੋਇਆ ਹੈ। ਗੁਰਲਾਲ ਨਾਮ ਹੈ, ਗੰਗਾ ਪਿੰਡ ਹੈ। ਸਾਹਮਣੇ ਕਹਿੰਦੇ ਸਰਪੰਚ ਜਗਜੀਵਨ ਸਿੰਘ ਜੀ ਖੜੇ ਵੇਖਦੇ ਆ ਔਰ ਕਹਿੰਦੇ ਨੌਜਵਾਨਾਂ ਨੇ 70 ਕਿਲੋ ਦੀ ਟੀਮ ਨੂੰ ਜਿਹੜੀ ਗੱਡੀ ਦੀਆਂ ਚਾਬੀਆਂ ਉਹ ਸਪੌਂਸਰ ਕੀਤੀਆਂ, ਬਹੁਤ ਬਹੁਤ ਧੰਨਵਾਦ ਹੈ। ਔਰ ਕਈ ਪਿੰਡਾਂ ਦੇ ਵਿੱਚ ਵੇਖਦੇ ਆ ਕਿ ਪਿੰਡ ਦੀ ਟੀਮ ਨੂੰ ਸੋਚ ਹੈ ਵੀ ਕਿਹੜੀ ਤਕੜੀ ਟੀਮ ਨਾਲ ਭੜਾਈਏ ਤੇ ਪਹਿਲੇ ਰਾਊਂਡ ਦੇ ਵਿੱਚ ਜਿਹੜਾ ਉਹ ਪੋਤਲਾ ਲਵਾ ਦਿੰਦੇ ਆ। ਪਰ ਜਿਹੜੀ ਵਧੀਆ ਗੱਲ ਹੈ, ਜਿਹੜੀ ਖਿਡਾਰੀਆਂ ਨੂੰ ਇਹ ਸ਼ਾਬਾਸ਼ੀ ਦਿੰਦੇ ਆ, ਖਿਡਾਰੀਆਂ ਨੂੰ ਜਿਹੜਾ ਸਪੌਂਸਰ ਕਰਦੇ ਆ, ਬਹੁਤ ਵਧੀਆ ਗੱਲ ਹੈ। ਔਰ ਖਿਡਾਰੀਆਂ ਨੂੰ ਜਿਹੜਾ ਕੈਂਪ ਵੀ 70 ਕਿਲੋ ਭਾਰ ਵਰਗ ਦਾ ਨਾਲ ਹੀ ਮੇਰੀ ਮਾਲਾ ਕਲਾ ਤੇ ਕੌਕਿਆਂ ਨੂੰ ਬੇਨਤੀ ਹੈ ਜਲਦੀ ਤੋਂ ਜਲਦੀ ਖੇਡ ਮੈਦਾਨ ਦੇ ਉਧਰ ਮਾਲੇ ਦੀ ਰੀਤ ਹੋ ਗਈ ਹੈ। ਖੇਡ ਮੈਦਾਨ ਦੇ ਲਾਗੇ ਇੱਕ ਪਾਸੇ ਨਰਿੰਦਰ ਰਾਮ ਬਿੱਟੂ ਬਗਾਲ ਦਾ 2007 ਦੇ ਨੌਜਵਾਨ ਕੈਨੇਡਾ ਦੇ ਕਬੱਡੀ ਕੱਪ ਦਾ ਬੈਸਟ ਰਿਹਾ ਨਰਿੰਦਰ ਰਾਮ ਬਿੱਟੂ ਬਗਾਲ ਦਾ। ਜਦ ਕਹਿੰਦੇ ਬੈਸਟ ਆਇਆ ਤੇ ਬਿੱਟੂ ਦਗਾਲ ਵਾਲਾ ਉਸ ਕੱਪ ਦਾ ਜਾਫੀ ਰਿਹਾ। ਇਧਰਲੇ ਪਾਸੇ ਕਬੱਡੀ ਵੇਖੋ, ਨੌਜਵਾਨ ਗੱਭਰੂ ਖੇਡ ਮੈਦਾਨ ਦੇ ਵਿੱਚ ਪਾ ਰਿਹਾ ਹੈ। ਮਲਕ ਵਾਲਾ ਤੇ 25 ਤਰੀਕ ਦੇ ਸੱਦੇ ਆਪ ਸਭ ਨੂੰ ਮਲਕ ਪਿੰਡ ਦੇ ਵਿੱਚ ਹੈ। 25 ਤਰੀਕ ਨੂੰ ਰੌਣਕਾਂ ਮਲਕ ਦੇ ਵਿੱਚ ਲੱਗਣਗੀਆਂ। 28 ਤਰੀਕ ਨੂੰ ਫੂਲੇ ਵਾਲੇ ਦੇ ਵਿੱਚ ਨਰੋਲ ਮੈਚ ਖੇਡੇ ਜਾ ਰਹੇ ਹੈ। 27 ਤਰੀਕ ਭੋਖਰੇ ਦੀ ਹੈ ਤੇ ਨੱਦੀ ਨੂੰ ਰੌਣਕਾਂ ਮਾਣਾ ਸਿੰਘ ਵਾਲੇ ਪਿੰਡ ਦੇ ਵਿੱਚ ਲੱਗਣਗੀਆਂ। ਉਧਰਲੇ ਪਾਸੇ ਜੋਤੀ ਫਤਿਹਗੜ੍ਹ ਵਾਲਾ ਕਬੱਡੀ ਪਾ ਰਿਹਾ ਹੈ ਤੇ ਦੂਜੇ ਪਾਸੇ ਪਰਗਟ ਧੂੜਕੋਟ ਰਣਸੀਂਹ ਦੇ ਕਬੱਡੀ ਕੱਪ ਦਾ ਨੌਜਵਾਨ ਨੰਦੀ ਹੀਪਰਾ ਜੇਤੂ ਟਰਾਈ ਕਰਦਾ ਹੈ। ਟੈਂਕੀ ਭਰ ਗਈ ਆ, ਮੇਰਾ ਬਾਈ ਕਾਲਾ ਟੈਂਕੀ ਭਰ ਗਈ ਇਧਰਲੀ ਮਾਨੇ ਇਧਰ ਤੇ ਮਾਲਾ ਕਲਾ ਕਾਲਾ ਜੇਕਰ ਜੱਫਾ ਲਾਉਂਦਾ ਹੈ ਤੇ ਸਾਰੇ ਚਮਕੌਰ ਸਿੰਘ ਜੀ USA ਵਾਲਿਆਂ ਦੇ ਵੱਲੋਂ 200 ਰੁਪਏ ਦੇ ਮਾਲ ਕਰ ਦਿੱਤੇ ਜਾਣਗੇ ਕੋਕੇ ਦੇ ਬ੍ਰਦਰ ਹੁਣਾਂ ਦੇ ਵੱਲੋਂ। ਉਧਰਲੇ ਪਾਸੇ ਕਬੱਡੀ ਵੇਖੋ ਖੇਡ ਮੈਦਾਨ ਦੇ ਵਿੱਚ ਤੇ ਲਾਓ ਇਧਰਲੇ ਪਾਸੇ ਲੱਗਦਾ ਜੱਫਾ ਵੇਖਣਾ ਹੈ ਵੀ ਸਾਹਮਣੇ ਪੁਆਇੰਟ ਜਿਹੜਾ ਹੈ ਨੌਜਵਾਨ ਗੱਭਰੂ ਨੇ ਆਪਣੀ ਟੀਮ ਦੇ ਹਿੱਸੇ ਲਓ ਕਾਲੇ ਨੇ ਲਾਇਆ ਜੱਫਾ ਖੇਡ ਮੈਦਾਨ ਦੇ ਵਿੱਚ ਤੇ ਪੁਆਇੰਟ ਜਿਹੜਾ ਆਪਣੀ ਟੀਮ ਦੇ ਹਿੱਸੇ ਜਾ ਜੋੜਿਆ। ਉਧਰ ਮਾਲਾ ਕਲਾ ਵਰਸੀ ਜੀ ਚੌਂਕੇ ਦੀਆਂ ਟੀਮਾਂ ਅਮਰੀਕ ਖੋਸਿਆਂ ਵੱਲੋਂ ਤੇ ਕੋਕਰੀ ਦਾ ਹਰਦੀਪ ਅਗਲੇ ਮੈਚਾਂ ਦੇ ਲਈ ਮਾਈਕ ਦੇ ਉੱਪਰ ਆਉਣਗੇ ਤੇ ਸੁਖੇ ਦਾਸ ਦਾ ਵੀ ਧੰਨਵਾਦ ਹੈ ਤੇ ਨਾਲ ਅੰਗਰੇਜ਼ ਤੇ ਸੁਖਰਾਜ ਰੋਟਿਆਂ ਵਾਲਾ ਤੇ ਮਸਤ ਮੌਲੇ ਦਾ ਤਾਂ ਨਾਂ ਚੱਲਦਾ ਪੰਜਾਬ ਦੇ ਗੱਪਾਂ ਤੇ। ਉਧਰਲੇ ਪਾਸੇ ਵੇਖੋ ਸਾਹਮਣੇ ਨੌਜਵਾਨ ਇੱਕ ਪਾਸੇ ਪ੍ਰਗਟ ਸਿੰਘ ਹੈ ਪਰ ਦੂਜੇ ਪਾਸੇ ਅਮਨ ਸੰਧੂ ਪਰਿਵਾਰ ਦਾ ਨੌਜਵਾਨ ਪੁਆਇੰਟ ਜਿਹੜਾ ਹੈ ਆਪਣੀ ਟੀਮ ਦੇ ਹਿੱਸੇ ਜੋੜਦਾ ਹੈ ਅਗਲੀ ਕਬੱਡੀ ਕਬੱਡੀ ਪਾਉਂਦਾ ਹੋਇਆ। ਲਓ ਸਾਹਮਣੇ ਕਹਿੰਦੇ ਪ੍ਰਧਾਨ ਵੀ ਖੜਾ ਵੇਖਦਾ ਮੌੜ ਸਾਹਮਣੇ ਵਾਲਾ ਕਹਿੰਦੇ ਜੰਟੇ ਦੀ ਪਾਈ ਹੋਈ ਕਬੱਡੀ ਹੈ ਔਰ ਸਾਹਮਣੇ ਜੰਟੇ ਦੀ ਪਾਈ ਹੋਈ ਕਬੱਡੀ ਦੇ ਉੱਪਰ ਚਰਨਾ ਕਰੂਗਾ ਟਰਾਈ ਜਾਂ ਫਿਰ ਕਹਿੰਦੇ ਹਿੰਦਾ ਕਰੂਗਾ ਟਰਾਈ। ਲਓ ਦੋ ਨੰਬਰ ਦਾ ਬੰਦਾ ਵਾੜਾ ਦੋ ਨੰਬਰ ਦਾ ਬੰਦਾ ਵਾੜਾ ਨੌਜਵਾਨ ਕਰਦਾ ਹੋਇਆ ਟਰਾਈ ਤੇ ਪੁਆਇੰਟ ਇਸ ਵੇਲੇ ਨੌਜਵਾਨ ਜੰਟਾ ਆਪਣੀ ਟੀਮ ਦੇ ਹਿੱਸੇ ਜੋੜਦਾ ਹੋਇਆ। ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਹੈ ਇਸ ਮੈਚ ਦੇ ਵਿੱਚੋਂ ਪੁਆਇੰਟ ਦੱਸੇ ਲੈ ਗਏ ਬਾਈ। ਮੇਰਾ ਖਿਆਲ ਹੈ ਜੋਧਪੁਰ ਸੀਪਾ ਡੋਲੀ ਕੈਲਗਰੀ ਦੇ ਵਿੱਚ ਬੈਠਾ ਹੈ ਸਾਡਾ ਵੀਰ ਤੇ ਨਾਲ ਸੋਨਾ ਫੌਜੀ ਉਹ ਵੀ ਇਹਨਾਂ ਮੈਚਾਂ ਦਾ ਆਨੰਦ ਮਾਣ ਰਹੇ ਹੈ। ਸੀਪਾ ਡੋਲੀ ਵਾਲਾ ਤੇ ਨਾਲ ਸਾਡਾ ਵੀਰ ਸੋਨਾ ਹੈ। ਖੋਸੇ ਰਣਧੀਰ ਦੇ ਅੰਕ ਨੇ 9 ਤੇ ਯੋਧਪੁਰ ਟੀਮਿਆਂ ਦੀ ਟੀਮ ਦੇ 12.5 ਅੰਕ ਰਹੇ ਹੈ। ਆਹ ਮੈਚ ਵੀ ਕਹਿੰਦੇ ਐਨ ਸਿਰੇ ਦਾ ਖੇਡਿਆ ਜਾਣਾ ਕੌਂਕੇ ਵਰਸੀ ਜਮਾਲਾ ਕਲਾ ਦੀਆਂ ਟੀਮਾਂ ਦੇ ਦਰਮਿਆਨ ਇੱਕ ਪਾਸੇ ਕਹਿੰਦੇ 57 ਮੋਟਰਸਾਈਕਲ ਜਿੱਤੇ ਪਿੱਠੋ ਵਾਲਾ ਸ਼ੀਰਾ ਕਬੱਡੀ ਦਾ ਮੰਨਿਆ ਪਰਮੰਨਿਆ ਖਿਡਾਰੀ ਹੈ ਕਿ ਖੇਡ ਦੇ ਮੈਦਾਨਾਂ ਵਿੱਚ ਝੰਡਾ ਇਹਦਾ ਝੂਲ ਦਾ ਏਰੀਆ ਇਹ ਯਾਰੋ ਇਹਦਾ ਰੰਪ ਦੇ ਫੂਲ ਦਾ ਕਬੱਡੀ ਦੇ ਗਰਾਊਂਡਾਂ ਚ ਕਰਾਉਂਦਾ ਪੂਰੀ ਐਂਟਰੀ ਤੇ ਸ਼ੀਰਾ ਅੱਜ ਕੱਲ੍ਹ ਵੱਜੇ ਮੋਟਰਸਾਈਕਲਾਂ ਦਾ ਕਿੰਗ ਵੀ ਹਰਦੀਪ ਦਾ ਤੇ ਅਮਰੀਕ ਦਾ ਬਾਈ ਧਿਆਨ ਰੱਖਿਓ ਇਹਨਾਂ ਨੂੰ ਵੀ ਮੇਰੇ ਬਾਈਆਂ ਨੂੰ ਵਾਰੀ ਦੇ ਦਿਓ ਨਾਲ ਹੀ ਮੇਰੇ ਵੀਰ ਇੱਧਰ ਸਾਡਾ ਵੀਰ ਚਮਕੌਰ USA ਪਹੁੰਚਿਆ ਉਹਦਾ ਵੀ ਧੰਨਵਾਦ ਹੈ ਸਾਡੇ ਪ੍ਰਧਾਨ ਸਰਦਾਰ ਸਾਧੂ ਸਿੰਘ ਜੀ ਪ੍ਰਬੰਧਕ ਕਮੇਟੀ ਮੱਖਣ ਸਿੰਘ ਜੀ ਮੀਤ ਪ੍ਰਧਾਨ ਜਸਪਾਲ ਸਿੰਘ ਜੀ ਸਕੱਤਰ ਜਗਜੀਵਨ ਸਿੰਘ ਜੀ ਖਜਾਨਚੀ ਨੇ ਸਰਪੰਚ ਵੀ ਨੇ
ਮਲਕੀਰ ਸਿੰਘ ਜੀ, ਕੁਲਵੰਤ ਸਿੰਘ ਜੀ ਮੈਨੇਜਰ, ਹਰੀ ਸਿੰਘ ਜੀ, ਮੱਗਰ ਸਿੰਘ ਜੀ, ਜੀਤ ਸਿੰਘ ਜੀ, ਸਰਦਾਰ ਬਾਬੂ ਸਿੰਘ ਜੀ, ਜੋਰਾ ਸਿੰਘ ਜੀ, ਗੁਰਸੇਵ ਸਿੰਘ ਜੀ ਮਠਾੜੂ, ਲੰਗਰ ਦੀ ਸੇਵਾ ਕੀਤੀ ਇਹਨਾਂ ਨੇ। ਲੰਗਰ ਦੀ ਕਮੇਟੀ ਦੇ ਵਿੱਚ ਮੇਨ ਆਰਗਨਾਈਜ਼ਰ ਹੈ ਲੰਗਰਾਂ ਦੇ ਵਿੱਚ, ਔਰ ਨਾਲ ਹੀ ਪਰਮਜੀਤ ਸਿੰਘ ਜੀ ਬਿੱਲੂ, ਜਸਵੰਤ ਸਿੰਘ ਜੀ, ਹਰਵਿੰਦਰ ਸਿੰਘ ਜੀ ਨੈਸਲੇ ਵਾਲੇ, ਦਰਸ਼ਨ ਸਿੰਘ ਜੀ ਕਨੇਡਾ ਕਮੇਟੀ ਮੈਂਬਰ ਵੀ ਨੇ, ਚਮਕੌਰ ਸਿੰਘ ਜੀ, ਅੰਮ੍ਰਿਤਪਾਲ ਸਿੰਘ ਜੀ, ਅਮਰਜੀਤ ਸਿੰਘ ਜੀ, ਸਰਜੀਤ ਸਿੰਘ ਜੀ, ਬਹੁਤ ਬਹੁਤ ਧੰਨਵਾਦ। ਔਰ ਨਾਲ ਹੀ ਧੰਨਵਾਦ ਪ੍ਰੀਤਮ ਸਿੰਘ ਜੀ ਨੰਬਰਦਾਰ ਜੀ, ਓਵਰ ਟੂ ਹਰਦੀਪ। ਹੈਲੋ, ਅਗਲੇ ਮੈਚ ਦੇ ਲਈ ਮੇਰੀ ਬੇਨਤੀ ਹੈ ਮਾਲਾ ਤੇ ਕੌਂਕੀਆਂ ਦੀਆਂ ਟੀਮਾਂ ਜਿਹੜੀਆਂ ਸੈਂਟਰ ਵਾਲੀ ਲਾਈਨ ਦੇ ਉੱਤੇ ਆ ਜਾਣ, ਨਾਲ ਹੀ ਕਲਸੀਆਂ ਤੇ ਤਲਵੰਡੀ ਭਾਈ ਦੀਆਂ ਟੀਮਾਂ ਵੀ ਤਿਆਰ ਰਹਿਣਗੀਆਂ। ਮਾਲੇ ਦੀ ਟੀਮ ਲਹਿੰਦੇ ਵਾਲੇ ਪਾਸੇ ਤੇ ਚੜ੍ਹਦੇ ਵਾਲੇ ਪਾਸੇ ਟੀਮ ਕੌਂਕੀਆਂ ਦੀ ਹੈ। ਲਓ ਦੇਖੋ ਸਾਹਮਣੇ ਸਵੇਲੇ ਨੌਜਵਾਨ ਗੱਭਰੂ ਦਲਜੀਤ ਸਿੰਘ ਮਾਲੇ ਵਾਲਾ ਕਬੱਡੀ ਪਾ ਰਿਹਾ, ਉੱਧਰ ਜਾਫੀ ਕੌਣ ਹੈ, ਇਹ ਹੈ ਮਨਜਿੰਦਰ ਸਿੰਘ ਉਰਫ ਮੋਟਾ ਉਰਫ ਨਿੱਕਾ ਮੇਰੇ ਵੀਰੇ, ਉਹ ਇਹ ਹੈ ਕੌਂਕਿਆਂ ਵਾਲਾ ਮੋਟਾ। ਖੇਡ ਕਬੱਡੀ ਦੇ ਮੈਦਾਨ ਦੇ ਵਿੱਚ ਲਾ ਕੇ ਤਕੜਾ ਜੱਫਾ, ਹੁਣ ਆਪਣੀ ਟੀਮ ਲਈ ਪੁਆਇੰਟ ਦਾ ਵਾਧਾ ਕਰਦਾ, ਜਾਂ ਫਿਰ ਧਾਵੀ ਨੇ ਪੁਆਇੰਟ ਜੋੜਨਾ, ਇਹ ਗੱਲ ਮਾਰ ਰਿਹਾ ਹੈ। ਇਹ ਪੁਆਇੰਟ ਇਸ ਵੇਲੇ ਜਾਫੀ ਦਾ, ਗੁਰਜਰੀ ਵਾਲਾ ਗੋਪੀ ਸਿੰਘ ਕਬੱਡੀ ਪਾਉਣ ਲਈ ਵਾਧਾ ਹੋਇਆ, ਤੇ ਮਾਈਕ ਤੇ ਯਾਰ ਖੋਸੇ ਗੋਡਲੇ ਵਾਲਾ ਗੱਲ ਕਰਦਾ, ਇਹ ਜੱਟ ਕਹਿੰਦੇ ਪੱਕੇ ਤੌਰ ਤੇ ਕਰੇ ਗੁਰਪ੍ਰੀਤ ਦੀ ਪਾਈ ਕਬੱਡੀ ਦੇ ਚਾਰ ਜਾਫੀ ਸਾਹਮਣੇ, ਕਹਿੰਦੇ ਰੂਬੀ ਵਾਲੇ ਦਾ ਵੀ ਨਾਂ ਸਿਰ ਚੜ ਕੇ ਬੋਲਦਾ ਹੈ। ਸੁੰਦਰ ਜਿਹਾ ਇੱਕ ਨਫਰ ਦਾ ਕਰਦਾ ਹੋਇਆ ਉਧਰ ਤਿੰਨਾਂ ਦਾ ਕਹਿੰਦੇ ਟੌਕੇ ਪਿੰਡ ਹੈ, ਤੇ ਚੌਥਾ ਕਹਿੰਦੇ ਪਿੱਠੋਂ ਵਾਲਾ ਸ਼ੀਰਾ ਹੈ। ਹੁਣ ਚੌਂ ਦੇ ਵਿੱਚ ਦੇਖੋ ਵੀ ਕੌਣ ਜਾਫੀ ਜੱਫਾ ਲਾ ਕੇ ਬੱਲੇ ਬੱਲੇ ਕਰਾਊ ਆਪਣੀ ਟੀਮ ਦੇ ਲਈ। ਪੈਂਦੀ ਕਬੱਡੀ ਲੱਖੇ ਦੀ ਤੇ ਦੁਨੀਆ ਬੋਲਦੀ ਹੈ, ਉਧਰ ਕਹਿੰਦੇ ਅਮਲੇ ਨੇ ਟਾਈ ਕੀਤੀ ਹੈ, ਇਹ ਲੱਖਾਂ ਮਾਲੇ ਵਾਲਾ ਇੱਕ ਸੁੰਦਰ ਜਿਹਾ ਇੱਕ ਜੋੜਦਾ ਹੋਇਆ ਆ ਕਹਿੰਦੇ ਸੁਲਤਾਨ ਸਿੰਘ ਕਬੱਡੀ ਪਾ ਰਿਹਾ ਹੈ, ਦੁਨੀਆ ਜਾਣਦੀ ਹੈ। ਇਹ ਕਹਿੰਦੇ ਪ੍ਰੀਤੇ ਦਾ ਬੇਟਾ ਕਬੱਡੀ ਪਾ ਰਿਹਾ ਹੈ, ਇਹਦੇ ਟੀ ਸ਼ਰਟ ਦੇ ਅੱਗੇ ਲਿਖਿਆ ਸੀ ਆਇਆ ਪ੍ਰੀਤਾ, ਤੇ ਮਗਰ ਲਿਖਿਆ ਸੀਗਾ ਗਿਆ ਪ੍ਰੀਤਾ। ਇਹ ਕਹਿੰਦੇ ਉਹ ਪ੍ਰੀਤੇ ਦਾ ਬੇਟਾ ਕਬੱਡੀ ਪਾ ਰਿਹਾ ਹੈ, ਮੁੰਡਾ ਪਟਿਆਲੇ ਵਾਲਾ ਕਬੱਡੀ ਪਾ ਰਿਹਾ ਹੈ, ਕਿ ਮਰ ਜਾਣਾ ਮਾਲ ਵੀ ਖਿਡਾਰੀ ਸੁਣਦਾ ਵੱਡਾ ਸੀ, ਬਾਗਾ ਵਾਲੇ ਸ਼ਹਿਰ ਪਟਿਆਲੇ ਜੀ ਦਾ ਅੱਡਾ ਸੀ, ਕਿ ਬਾਗਾ ਵਾਲੇ ਸ਼ਹਿਰ ਪਟਿਆਲੇ ਜੀ ਦਾ ਅੱਡਾ ਸੀ। ਉਧਰ ਸੁਲਤਾਨ ਦੇ ਕੋਲ ਕਬੱਡੀ ਭਲਵਾਨ ਦੀ, ਤੇ ਨਾਲ ਕਿਤੇ ਯਾਰ ਕੋਕਰੀ ਵੱਲ ਲਓ ਦੇਖੋ ਸਾਹਮਣੇ ਸਿਰੇ ਦਲਜੀਤ ਸਿੰਘ ਭਲਵਾਨ ਮਾਲੇ ਵਾਲਾ ਕਬੱਡੀ ਪਾ ਰਿਹਾ ਹੈ। ਉਧਰ ਸਾਡੇ ਵੀਰ ਗਗਨ ਮੋਗਾ ਦੀ ਪੀਟਾ ਦਾਤਾ ਨਾਲ ਸੋਨੀ ਚੰਗਿਆੜਾ ਤੇ ਰਾਜੂ ਲੋਹਾਰਾ, ਸਾਰੇ ਮਿੱਤਰਾਂ ਦੇ ਧੰਨਵਾਦ ਹੈ। ਜਗਜੀਵਨ ਸਰਪੰਚ ਦੇ ਨਾਲ ਯਾਰੀ ਹੈ। ਉਧਰ ਦੇਖੋ ਸਾਹਮਣੇ ਖੇਡ ਮੈਦਾਨ ਦੇ ਵਿੱਚ ਨਾਨਕ ਗੁਰੂ ਦੀ ਪਾਈ ਹੋਈ ਕਬੱਡੀ ਹੈ, ਆਏ ਕਹਿੰਦੇ ਅਮਨਾ ਕੌਂਕਿਆਂ ਵਾਲਾ, ਇਹ ਹੈ ਅਮਨਾ ਕੌਂਕਿਆਂ ਵਾਲਾ ਮੇਰੇ ਵੀਰ, ਜਿਹੜੇ ਗੱਭਰੂ ਨੇ ਹੁਣ ਜੱਫਾ ਲਾਇਆ, ਇਹ ਪੁਆਇੰਟ ਇਸ ਵੇਲੇ ਜਾਫੀ ਦਾ। ਗੁਰਜਰੀ ਵਾਲਾ ਗੁਰਪ੍ਰੀਤ ਸਿੰਘ ਅਗਲੀ ਕਬੱਡੀ ਪਾ ਰਿਹਾ, ਉਧਰ ਅਗਲੇ ਮੈਚ ਦੀਆਂ ਟੀਮਾਂ ਕਲਸੀਆਂ ਤੇ ਤਲਵੰਡੀ ਭਾਈ, ਇਹ ਵੀ ਟੀਮਾਂ ਤਿਆਰ ਹੋ ਕੇ ਕਬੱਡੀ ਦੇ ਮੈਦਾਨ ਦੇ ਲਾਗੇ ਆ ਜਾਣ। ਉਧਰ ਕਹਿੰਦੇ ਬਿੰਦੂ ਦਾ ਰੋਮੀ ਪਿੰਡ ਹੈ, ਨਾਲ ਸ਼ਮਾ ਮਾਲੇ ਵਾਲਾ, ਨਾਲ ਸ਼ਮਾ ਮਾਲੇ ਵਾਲਾ ਮੇਰੇ ਵੀਰੇ, ਤੇ ਪੁਆਇੰਟ ਇਸ ਵੇਲੇ ਰੇਡਰ ਦਾ, ਪੁਆਇੰਟ ਇਸ ਵੇਲੇ ਰੇਡਰ ਦਾ। ਕਲਸੀਆਂ ਤੇ ਤਲਵੰਡੀ ਭਾਈ ਟੀਮਾਂ ਇਹ ਜਲਦੀ ਨਾਲ ਤਿਆਰ ਹੋ ਕੇ ਕਬੱਡੀ ਦੇ ਮੈਦਾਨ ਦੇ ਲਾਗੇ ਆ ਜਾਣ। ਉਧਰ ਕਲੈਕਟਰ ਔਗਲਾ ਮਾਲੇ ਦਾ ਵੀ ਧੰਨਵਾਦ ਹੈ ਪ੍ਰਬੰਧਕ ਕਮੇਟੀ ਵੱਲੋਂ, ਸਾਡੇ ਲਾਡੀ ਉਹਨਾਂ ਦਾ, ਕੈਪਟਨ ਉਹਨਾਂ ਦਾ, ਕਹਿੰਦੇ ਯਾਰੀਆਂ ਬੁਲਾਈਆਂ। ਅੱਜ ਮੇਰੇ ਵੀਰੇ ਸਿਰੇ ਦੀਆਂ ਟੀਮਾਂ ਪੁੱਜੀਆਂ, ਤੇ ਪੁਆਇੰਟ ਕਹਿੰਦੇ ਇਸ ਵੇਲੇ ਮਾਲੇ ਵਾਲੇ ਲੱਖੇ ਦਾ, ਸੁਲਤਾਨ ਦੇ ਲਈ ਵਾਧਾ ਹੋਇਆ, ਕਿ ਮਿਹਨਤ ਖੁਰਾਕਾਂ ਨਾਲ ਬੰਦੇ ਜਿਸਮ ਕਬੱਡੀ ਦੇ ਸ਼ਕੀਨਾ ਜਵਾਨੀ ਨਾਲ ਜਵਾਨੀ ਭਿੜਦੀ। ਜਿਹੜਾ ਸੁਲਤਾਨ ਨੂੰ ਜਫਾ ਲਾਊਗਾ ਨਾ, ਹਰ ਭੁਗਾਨ ਆਸਟ੍ਰੇਲੀਆ ਵੱਲੋਂ 500 ਰੁਪਇਆ ਹੋਊਗਾ। ਜਿਹੜਾ ਵੀ ਜਾਫੀ ਸ਼ਮਸ਼ਪੁਰੀ ਸੁਲਤਾਨ ਨੂੰ ਜਫਾ ਲਾਵੇਗਾ, 500 ਰੁਪਇਆ ਹਰ ਭਗਵਾਨ ਸਿੰਘ ਜੀ ਆਸਟ੍ਰੇਲੀਆ ਵਾਲੇ, ਉਹ ਕਹਿੰਦੇ ਆਪਾਂ ਮਾਨ ਸਨਮਾਨ ਦੇਵਾਂਗੇ। ਉਧਰ ਕਹਿੰਦੇ ਮਾਲੇ ਵਾਲਾ ਦਲਜੀਤ ਸਿੰਘ ਕਬੱਡੀ ਦਾ ਵਾਧਾ ਹੋਇਆ। ਤਲਵੰਡੀ ਭਾਈ ਤੇ ਕਲਸੀਆਂ ਨੂੰ ਮੇਰੀ ਬੇਨਤੀ ਹੈ, ਇਹ ਟੀਮਾਂ ਜਲਦੀ ਤੋਂ ਜਲਦੀ ਤਿਆਰ ਹੋ ਕੇ ਮੈਦਾਨ ਦੇ ਲਾਗੇ ਆ ਜਾਣ। ਹਿੰਮਤਪੁਰਾ ਤੇ ਗਿਰਦੇ ਦੀ ਟਾਂਗ ਖੜਕਣੀ ਹੈ, ਚੂਰ ਚੱਕ ਤੇ ਜੋਧਪੁਰ ਚੀਮਿਆਂ ਨੇ ਖੇਡਣਾ। ਲਓ ਦੇਖੋ ਸਾਹਮਣੇ ਇਸ ਵੇਲੇ ਭਾਈ ਹੋਈ ਕਬੱਡੀ ਇਸ ਨੌਜਵਾਨ ਦੀ ਹੈ। ਅਗਲੇ ਮੈਚ ਦੀਆਂ ਟੀਮਾਂ ਕਲਸੀਆਂ ਤੇ ਤਲਵੰਡੀ ਭਾਈ, ਇਹ ਜਲਦੀ ਨਾਲ ਤਿਆਰ ਹੋ ਕੇ ਕਬੱਡੀ ਦੇ ਮੈਦਾਨ ਦੇ ਲਾਗੇ ਆ ਜਾਣ। ਮੈਂ ਵੀ ਯਾਰਾ ਖੋਸਿਆਂ ਵਾਲਿਆ ਕਾਗਲ ਕੌਂਕਿਆਂ ਵਾਲੇ ਹਰਦੀਪ ਦਾ ਕਹਿੰਦੇ
ਪਿੰਡ ਹੈ ਲਓ ਹਰਦੀਪ ਕੌਂਕਿਆਂ ਵਾਲਾ ਸਵੇਰੇ ਕਬੱਡੀ ਪਾਉਣ ਦੇ ਲਈ ਵਧਿਆ ਹੋਇਆ ਜਿੱਥੋਂ ਦੇ ਕਹਿੰਦੇ ਪੀਤ ਬਲਜੀਤ ਦੀ ਗੱਲ ਚੱਲੀ ਲਓ ਸਾਹਮਣੇ ਦੇਖੋ ਉਸੇ ਪਿੰਡ ਦਾ ਨੌਜਵਾਨ ਕਬੱਡੀ ਪਾ ਰਿਹਾ ਜੱਗੇ ਵਰਗਾ ਦਾ ਨਾਂ ਕਹਿੰਦੇ ਦੁਨੀਆ ਭਰ ਦੇ ਵਿੱਚ ਮਸ਼ਹੂਰ ਹੈ ਕਿਤੇ ਗੱਲ ਸੰਦੀਪ ਦੀ ਚੱਲੀ ਹੁਣ ਕਹਿੰਦੇ ਸਭਾ ਜਿਹੜਾ ਉਹ ਅਮਲੇ ਵਰਗਿਆਂ ਦਾ ਮੋਟੇ ਵਰਗਿਆਂ ਦਾ ਸਭਾ ਹੈ ਤੇ ਦੁਨੀਆ ਕਹਿੰਦੇ ਗੁਣ ਗਾਉਂਦੀ ਹੈ ਉਧਰ ਗਗਨ ਮੋਗਾ ਜੀ ਤੇ ਸੀਤਾ ਦਾਤੇ ਵਾਲਾ ਸਾਡਾ ਵੀਰ ਸਨੀ ਚੰਗਿਆੜੇ ਉਹਦੀ ਰਾਜੂ ਲੁਹਾਰੇ ਵਾਲਾ ਜਿਵੇਂ ਬੱਬੂ ਸਰਪੰਚ ਦਾ ਨਾਂ ਵੱਡਾ ਉਹਦੀਆਂ ਕਹਿੰਦੇ ਸੱਜੀਆਂ ਖੱਬੀਆਂ ਬਾਹਾਂ ਪੁੱਜੀਆਂ ਹੋਈਆਂ ਉਹਦੇ ਵੀਰ ਪੁੱਜੇ ਹੋਏ ਆ ਚਲੋ ਧੰਨਵਾਦ ਆ ਲੋ ਭਾਈ ਕਬੱਡੀ ਗੱਭਰੂ ਵੀ ਸਵਾਲ ਕਰ ਦਿੱਤਾ ਉਧਰ ਕਹਿੰਦੇ ਕੌਂਕੇ ਪਿੰਡ ਤੇ ਅਮਰਵੀਰ ਸਿੰਘ ਨਾਮ ਲਓ ਸਾਹਮਣੇ ਪੈ ਗਈਆਂ ਜੱਫੀਆਂ ਜਿਵੇਂ ਏਅਰਪੋਰਟ ਤੇ ਕੁੜਮਣੀਆਂ ਮਿਲਦੀਆਂ ਤੇ ਸਵਾਲ ਕਰ ਦਿੱਤਾ ਮੁੰਡੇ ਨੇ ਜਲਦੀ ਗੱਭਰੂ ਆਪਾਂ ਵੀ ਕਬੱਡੀ ਦੇ ਵਿੱਚ ਉਧਰ 19 ਤਰੀਕ ਨੂੰ ਸੁਨੇਹਰਾ ਦੇ ਵਿੱਚ ਰੌਣਕਾਂ ਲੱਗਣ ਗਿਆ ਤੇ ਬੁਲਟ ਮੋਟਰਸਾਈਕਲ ਦਿੱਤੇ ਜਾਣਗੇ ਗੁਰਪ੍ਰੀਤ ਸਿੰਘ ਕਬੱਡੀ ਪਾ ਰਿਹਾ ਅੱਜ ਕਹਿੰਦੇ ਜਗਜੀਵਨ ਸਰਪੰਚ ਦਾ ਵੀ ਜਿਹੜਾ ਚਾਅ ਵੀ ਚੱਕਿਆ ਜਾਂਦਾ ਵੀ ਕੱਖ ਵੀ ਵੱਡਾ ਤੇ ਟੀਮਾਂ ਵੀ ਸਿਰੇ ਵੀ ਆ ਤੇ ਗੱਲ ਆ ਕੇ ਕਹਿੰਦੇ ਥੋੜਾ ਤੇ ਮੁੱਕੜੀ ਆ ਥੋੜਾ ਤੇ ਮੁੱਕੜੀ ਆ ਔਕੜਾਂ ਵਾਲੇ ਕਲੈਕਟਰ ਦੀ ਕਹਿੰਦੇ ਵੱਡੀ ਜ਼ਿੰਮੇਵਾਰੀ ਹੈ ਗਹਿ ਜੱਗ ਦੇ ਸਹਿਯੋਗ ਹੈ ਆਪਾਂ ਦਿਲੋਂ ਧੰਨਵਾਦ ਕਰਦੇ ਹਾਂ ਇੱਧਰ ਸਰਪੰਚ ਸਾਹਿਬ ਉਹਨੀ ਵੱਡਾ ਪਿਆਰ ਦੇ ਰਹੇ ਹਾਂ ਸਾਡੇ ਸੋਨੀ ਰਾਏ ਧੂੜਕੋਟ ਤੇ ਦਾਤੇ ਤੋਂ ਫੀਟਾ ਸਾਡਾ ਵੀਰ ਚੇਚੇ ਤੌਰ ਤੇ ਪਹੁੰਚੇ ਆ ਜਸੀਰ ਸਿੰਘ ਸ਼ੀਰਾ ਸਾਡਾ ਵੀਰ ਉਹਦੇ ਵੱਲੋਂ ਤਾਰ ਸਮੁੱਚੀ ਪ੍ਰਬੰਧ ਕਮੇਟੀ ਵੱਲੋਂ ਦਾਤੇ ਵਾਲੇ ਵੀਰਾਂ ਦਾ ਜੀ ਆ ਆਖਿਆ ਜਾਂਦਾ ਹੈ ਪੋਲਾ ਦੁਬਈ ਵਾਲਾ ਸਾਡਾ ਵੀਰ ਮੈਚ ਦੇਖ ਰਿਹਾ ਉਹਦਾ ਵੀ ਧੰਨਵਾਦ ਹੈ ਅਗਲੇ ਮੈਚ ਦੀਆਂ ਟੀਮਾਂ ਕਲਸੀਆਂ ਤੇ ਤਲਵੰਡੀ ਭਾਈ ਦੀ ਉਹ ਵੀ ਜਲਦੀ ਨਾਲ ਕਬੱਡੀ ਦੇ ਸਾਹਮਣੇ ਹੋ ਗਿਆ ਆਲਾ ਬਾਈ ਦਰਬਾਗ ਨੇ ਜਾਣਾ ਇਹਨੂੰ ਸਨਮਾਨ ਚੰਦ ਤੇਰੀ ਦਰਬਾਗ ਗੱਜਣ ਵਾਲੇ ਨੇ ਜਾਣਾ ਕਲਸੀਆਂ ਤੇ ਤਲਵੰਡੀ ਭਾਈ ਦੀਆਂ ਟੀਮਾਂ ਜਲਦੀ ਪੁੱਜਣਗੀਆਂ ਆਹ ਵੇਖੋ ਕੌਂਕਿਆਂ ਵਾਲਾ ਹਰਦੀਪ ਤੇ ਸ਼ਮਾ ਮਾਲੇ ਵਾਲਾ ਲਾ ਕੇ ਤਗੜਾ ਜੱਸਾ ਪੁਆਇੰਟ ਦਾ ਵਾਧਾ ਕਰਦਾ ਹੋਇਆ ਮਨੀ ਧੂੜ ਵਾਲੇ ਨੇ ਦਿਸ਼ਲ ਮਾਰੀ ਹੈ ਪੁਆਇੰਟ ਜਾਫੀ ਦਾ ਤੇ ਗੱਲ ਵਾਲਾ ਬਿੱਲਾ ਕਹਿੰਦਾ ਮੈਚ ਸਮਾਪਤ ਹੈ ਤਲਵੰਡੀ ਭਾਈ ਤੇ ਕਲਸੀਆਂ ਜਲਦੀ ਨਾਲ ਸੈਂਟਰ ਲਾਈਨ ਤੇ ਆ ਜਾਣੋ ਭਾਈ ਦੱਸੇ ਕਿੰਨੀਆਂ ਲੀਕਾਂ ਵੱਜੀਆਂ ਕਾਪੀ ਦੇ ਉੱਤੇ ਮੈਚ ਵੀ ਸਮਾਪਤ ਹੈ ਉਧਰੋਂ ਕਹਿੰਦੇ ਨੇ ਸਾਡਾ ਵੀਰ ਬਾਲੇ ਵੀਰ ਵੱਲੋਂ ਨਿਰਮਲ ਸਿੰਘ ਜੀ ਕਲੋਰ ਨਿੰਮਾ ਖੋਸੇ ਕੋਟਲੇ ਵਾਲਾ ਪ੍ਰਧਾਨ ਉਹਨਾਂ ਦਾ ਵੀ ਇੱਥੇ ਪਹੁੰਚਣ ਦੇ ਜੀ ਆਇਆਂ ਕੀਤਾ ਜਾਂਦਾ ਹੈ ਨਾਲ ਹੀ ਸੁੱਖਾ ਖੂਹੀ ਵਾਲਾ ਯੂਐਫਓ ਤੋਂ ਮੈਚ ਦੇਖ ਰਿਹਾ ਨਾਲੇ ਮੇਰੇ ਵੀਰੋ ਵਧਾਈ ਭੇਜਦਾ ਸਾਰੇ ਵੀਰਾਂ ਨੂੰ ਉਹਦਾ ਵੀ ਅਸੀਂ ਚੇਚੇ ਤੌਰ ਤੇ ਧੰਨਵਾਦ ਕਰਦੇ ਹਾਂ ਦਰਸ਼ਨ ਕਨੇਡਾ ਸਾਡਾ ਵੀਰ ਹਰ ਭਗਵਾਨ ਆਸਟ੍ਰੇਲੀਆ ਉਹਦਾ ਵੀ ਧੰਨਵਾਦ ਹੈ ਸੇਮੀ ਮਨੀਲਾ ਇੰਦਰਜੀਤ ਮਨੀਲਾ ਕੌਂਕਿਆਂ ਦੀ ਟੀਮ ਲਾਡੀ ਬਾਈ ਜੇਤੂ ਰਹੀ ਹੈ ਕੌਂਕਿਆਂ ਦੀ ਟੀਮ ਇਸ ਮੈਚ ਦੀ ਜੇਤੂ ਟੀਮ ਹੈ ਕਲਸੀਆਂ ਤੇ ਤਲਵੰਡੀ ਭਾਈ ਦੀ ਡਾਂਗ ਖੜਕਣੀ ਹੈ ਉਧਰ ਗਗਨੇ ਤਲਵੰਡੀ ਵਾਲੇ ਨੂੰ ਕਹਿੰਦੇ 21 ਤਰੀਕ ਨੂੰ ਮਾਛੀ ਬੁਗਰੇ ਦੇ ਕਬੱਡੀ ਕੱਪ ਤੇ ਮੋਟਰਸਾਈਕਲ ਦੇ ਕੇ ਮਾਨ ਸਨਮਾਨ ਦੇਣੇ ਹੈ ਸਾਡੇ ਰਾਜੂ ਵੀਰ ਉਹਨਾਂ ਨੇ ਹਾਂਗਕਾਂਗ ਵਾਲੇ ਵੀਰਾਂ ਨੇ ਆਸਟ੍ਰੇਲੀਆ ਵਾਲੇ ਵੀਰਾਂ ਨੇ ਮੇਰੇ ਵੀਰੋ ਮਾਨ ਸਨਮਾਨ ਜਿਹੜੇ ਮੋਟਰਸਾਈਕਲ ਦੇ ਕੇ ਦੇਣੇ ਗਗਨੇ ਤਲਵੰਡੀ ਭਾਈ ਵਾਲੇ ਨੂੰ ਮੁਬਾਰਕਬਾਦ ਉਸ ਵੀਰ ਨੂੰ ਵੀ ਹੈ ਅਗਲਾ ਮੈਚ ਹਿੰਮਤਪੁਰਾ ਤੇ ਦਿੜਦੇ ਦੀਆਂ ਟੀਮਾਂ ਲਾਗੇ ਆ ਜਾਣ ਚੂੜ ਚੱਕ ਤੇ ਜੋਧਪੁਰ ਚੀਮਿਆਂ ਦੇ ਸਿੰਘ ਫਸ ਗਏ ਆ ਇਹ ਵੀ ਟੀਮਾਂ ਤਿਆਰ ਰਹਿਣਗੀਆਂ ਲੈ ਵੀ ਭਾਈ ਮੈਚ ਜਿਹੜਾ ਜਲਦੀ ਨਾਲ ਸ਼ੁਰੂ ਕਰਵਾ ਦਿਓ ਉਧਰ ਜਗਜੀਵਨ ਸਰਪੰਚ ਹੋਣੀ ਪੂਰੇ ਖੁਸ਼ ਹੈ ਤੇ ਗੁਰਵਿੰਦਰ ਭਾਂਗਰ ਵਾਲਾ ਉਹ ਵੀ ਮੇਰੇ ਵੀਰੋ ਵੀਰ ਇਹਨਾਂ ਮੈਚਾਂ ਦਾ ਆਨੰਦ ਮਾਣ ਰਹੇ ਆ ਆਪਾਂ ਧੰਨਵਾਦ ਕਰਦੇ ਹਾਂ ਨਾਲ ਕਹਿੰਦੇ ਵੀ ਅੱਜ ਮੁਬਾਰਕਬਾਦ ਆ ਸਾਰੀ ਪ੍ਰਬੰਧਕ ਖੇਡਰ ਬਿੰਦਰ ਸਿੱਧੂ ਮਲੀਲਾ ਵਾਲੇ ਉਹ ਵੀ ਮੁਬਾਰਕਾਂ ਦੇ ਰਹੇ ਸਾਡੇ ਸਤਿਕਾਰ ਦੇ ਯੋਗ ਹੈ ਬਿੰਦਰ ਸਿੱਧੂ ਸਿੱਧਵਾ ਵਾਲੇ ਉਹ ਵੀ ਮੁਬਾਰਕਾਂ ਦੇ ਰਹੇ ਹੈ ਵੀ ਮੇਲਾ ਪੂਰਾ ਹੀ ਸਿਰੇ ਦਾ ਮੇਰੀ ਬੇਨਤੀ ਆ ਵੀ ਮੈਚ ਜਿਹੜਾ ਉਹ ਸ਼ੁਰੂ ਕਰ ਦਿੱਤਾ ਜਾਵੇ ਕਿਰਪਾ ਕਰਕੇ ਉਧਰ ਸਰਦਾਰ ਦਰਸ਼ਨ ਸਿੰਘ ਜੀ ਕਨੇਡਾ ਵਾਲੇ ਉਹ ਵੀ ਇਹਨਾਂ ਮੈਚਾਂ ਦਾ ਆਨੰਦ ਮਾਣ ਰਹੇ ਹੈ ਮੈਰੀ ਗਗਨ ਮੋਗਾ ਦੀ ਹਰਦੀਪ ਟਾਵਰ ਮੋਗਾ ਫੀਟਾ ਦਾਤਾ ਸੋਨੀ ਚੰਗਿਆੜਾ ਤੇ ਰਾਜੂ ਲੁਹਾਰੇ ਵਾਲਾ ਵੀਰ ਵੱਡੇ ਆਦਰ ਸਤਿਕਾਰ ਭੇਜ ਰਹੇ ਹੈ ਇਹਨਾਂ ਬੋਲਾਂ ਤੋਂ ਖੁਸ਼ ਹੋ ਕੇ ਦੋਨੋਂ ਕਬੱਡੀ ਦੇ ਬੁਲਾਰਿਆਂ ਲਈ ਆਪਾਂ ਧੰਨਵਾਦ ਕਰਦੇ ਹਾਂ ਕਲਸੀਆਂ ਤੇ ਤਲਵੰਡੀ ਭਾਈ ਦੀਆਂ ਟੀਮਾਂ ਦੇ ਦਰਮਿਆਨ ਅਗਲੇ ਮੁਕਾਬਲੇ ਦੀ ਸ਼ੁਰੂਆਤ ਹੋਣ ਜਾ ਰਹੀ ਹੈ ਉਧਰ ਚੰਦਰ ਸ਼ੇਖਰ ਦਾ ਵੀ ਮਾਨ ਸਨਮਾਨ ਹੋਣਾ ਸਾਡੇ ਜਗਜੀਵਨ ਸਰਪੰਚ ਜੀ ਆਖ ਰਹੇ ਹੈ ਸਾਡੇ ਕੈਪਟਨ ਵੀਰ ਉਹਨਾਂ ਨੂੰ ਉਧਰ ਕਹਿੰਦੇ ਸਰਦਾਰ ਸਾਧੂ ਸਿੰਘ ਦੀ ਗਿੱਲ ਜੋ ਪ੍ਰਧਾਨ ਪ੍ਰਬੰਧ ਖੇਡ ਕਲੱਬ ਦੇ ਇਸ ਬਾਬਾ ਜੀ ਦੇ ਦਰਬਾਰ ਦੀ ਪ੍ਰਬੰਧ ਕਮੇਟੀ ਦੇ ਮੈਂ ਵੀ ਖੁਸ਼ ਆ ਰਿਹਾ ਚਾਰ ਦਿਨ ਹੋ ਗਿਆ ਮੇਲਾ ਚੱਲਦੇ ਨੂੰ ਤੇ ਅੱਜ ਕਹਿੰਦੇ ਪੰਜਵਾਂ ਦਿਨ ਵੀ ਚੜ ਜਾਣਾ ਠੀਕ 12 ਵਜੇ ਤੋਂ ਬਾਅਦ ਜਿਹੜੇ ਮੈਚਾਂ ਦੀ ਸਮਾਪਤੀ ਹੋਣੀ ਇਹਦੇ ਕਾਫੀ ਮੈਚ ਜਿਹੜੇ ਬਾਕੀ ਹੈ ਤੇ ਆਪਾਂ ਪਹੁੰਚੀਆਂ ਰੱਬ ਰੂਪੀ ਸੰਗਤਾਂ ਦਾ ਧੰਨਵਾਦ ਕਰਦੇ ਹਾਂ ਲੋਕ ਖੇਡ ਕਬੱਡੀ ਦੇ ਮੈਦਾਨ ਦੇ ਵਿੱਚ ਕਬੱਡੀ ਦੇ 17 ਨਾਲ ਲੈਸ ਹੋ ਕੇ ਟੀਮਾਂ ਪੁੱਜੀਆਂ ਦੋਨੇ ਟੀਮਾਂ ਆਪਣੀ ਜਲਦੀ ਸੈਟ ਲਾ ਲੈਣ ਕਿਰਪਾ ਕਰਕੇ ਦੋਨੇ ਟੀਮਾਂ ਨੂੰ ਬੇਨਤੀ ਆ
ਦੋਨੇ ਟੀਮਾਂ ਆਪਣੇ ਸਿੱਟ ਜਲਦੀ ਲਾ ਲੈਣ। ਮਿੰਦਰ ਕਹਿੰਦੇ ਕਬੱਡੀ ਭਾਰੇ ਉਸ ਵੇਲੇ ਮਿੰਦਰ ਮਿਲਦੂ ਚੰਡਗੜ੍ਹ ਵੱਲ ਕਬੱਡੀ ਪਾਉਂਦਾ ਜਾਂ ਖੇਡ ਦੇ ਮੈਦਾਨ ਦੇ ਵਿੱਚ। ਉੱਧਰ ਆਸਟ੍ਰੇਲੀਆ ਦੇ ਪਰਥ ਦੇ ਵਿੱਚ ਬੈਠਾ ਸਾਡਾ ਵੀਰ, ਇੱਕ ਯੋਧਾ ਕਹਿੰਦੇ ਇਟਲੀ ਬੈਠਾ, ਉਹ ਵੀਰ ਬਿਮਾਰੀਆਂ ਦੇ ਰਹੇ ਆ। ਪਰ ਆਹ ਦੇਖੋ ਨਿੰਦੂ ਦੀ ਭਾਈ ਸਿੰਘ ਵੱਡੀ ਆ, ਸਾਹਮਣੇ ਚਾਰ ਜਾਫੀ ਆ, ਇੱਧਰ ਕਹਿੰਦੇ ਸਾਹਮਣੇ ਸੋਨੀ ਨੇ ਟਰਾਈ ਕੀਤੀ ਆ, ਇਹ ਵੀ ਕਹਿੰਦੇ ਰਟੌਲਾ ਵਾਲੇ ਕਮਲ ਬਾਈ ਯਾਰ ਚੁੰਡੀ ਦਾ ਉਹ ਕਰਦਾ ਟਰਾਈ, ਤੇ ਨਿੰਦੂ ਕਹਿੰਦੇ ਇੱਕ ਸੁੰਦਰ ਜਿਹਾ ਪੁਆਇੰਟ ਜੋੜਦਾ ਹੋਇਆ ਆਪਣੀ ਟੀਮ। ਆਹ ਕਬਰੂ ਨੇ ਕਹਿੰਦੇ ਰੂਬੀ ਦੇ ਕਬੱਡੀ ਕੱਪ ਤੋਂ ਲੰਡੀ ਜੀਪ ਜਿੱਤੀ ਆ, ਸ਼ੇਰਾ ਰਾਓ ਵਾਲੀ ਆ ਕਬੱਡੀ ਪਾ ਰਿਹਾ, ਸਿੱਖੀ ਵੀ ਸ਼ਾਂਭੀ ਹੋਈ ਆ ਤੇ ਸਰੀਰ ਵੀ ਕਹਿੰਦੇ ਸੋਹਣਾ ਮੁੰਡੇ ਦਾ, ਲੋ ਲਸ਼ ਲਸ਼ ਕਰਦੀ ਜਵਾਨੀ। ਉੱਧਰ ਕਹਿੰਦੇ ਰਾਜੇ ਨੂੰ ਲੋਕੀ ਪਿਆਰ ਨਾਲ ਘੋੜਾ ਵੀ ਕਹਿੰਦੇ ਆ, ਮੁੰਡੇ ਨੇ ਟਰਾਈ ਕੀਤੀ ਆ ਤੇ ਸ਼ੇਰਾ ਰਾਓ ਵਾਲੀ ਆ ਇੱਕ ਸੁੰਦਰ ਜਿਹੇ ਅੰਕ ਦਾ ਵਾਧਾ ਕਰਦਾ ਹੋਇਆ ਆਪਣੀ ਟੀਮ ਦੇ ਲਈ। ਆਹ ਕਬਰੂ ਕਹਿੰਦੇ ਕੈਨੇਡਾ ਦੇ ਵਿੱਚ ਖੇਡਿਆ ਤੇ ਖੇਡਿਆ ਵੀ ਸਿਰੇ ਦੀ ਖੇਡ ਹੈ, ਔਗਰਾ ਵਾਲੇ ਕਲੇਕਰ ਨੇ ਜਿਵੇਂ ਇਹਨਾਂ ਦਾ ਬੀਜਾ ਲਵਾਇਆ ਉੱਥੇ ਕਹਿੰਦਾ ਵੱਡਾ ਮਾਣ ਮਿਲਿਆ ਗਗੜੇ ਵਾਲੇ ਯੂਰਪ ਦੇ ਵਿੱਚ ਧੁੰਦ ਪਾਈ। ਆਸਟ੍ਰੇਲੀਆ ਦਾ 500 ਰੁਪਈਆ ਆਊਗਾ, ਰਵਣਾ ਜਾਂ ਆਪਣਾ ਦੋਨਾਂ ਚ ਕੋਈ ਵੀ ਜਫਾ ਲਾਉਂਦਾ ਹਰ ਭਗਵਾਨ ਆਸਟ੍ਰੇਲੀਆ ਉਹਨਾਂ ਵੱਲੋਂ ਪਿਆਰ ਹੋਣਗੇ। ਰਮਣਾ ਗਗੜਾ ਕੋਈ ਜੱਫਾ ਲਾਵੇਗਾ, ਦੋਨੇ ਵੀਰਾਂ ਦੇ ਲਈ ਮਾਣ ਦੇ ਸਿਰਵਾ ਰੋਣਗੇ। 21 ਤਰੀਕ ਕਹਿੰਦੇ ਗਗੜੇ ਦੇ ਲਈ ਭਾਗਾ ਵਾਲੀ ਹੈ ਵੀ ਮਾਛੀ ਗਗੜੇ ਦੇ ਟੱਪ ਦੇ ਮੋਟਰਸਾਈਕਲ ਦਿੱਤਾ ਜਾਣਾ। ਉੱਧਰ ਕਹਿੰਦੇ 500 ਦੇ ਮਾਣ ਸਨਮਾਨ ਹੋਣਗੇ ਜੇ ਜੱਫਾ ਲੱਗ ਜਾਂਦਾ, ਪਰ ਪੁਆਇੰਟ ਜੱਸਾ ਆਪਣੀ ਟੀਮ ਦੇ ਲਈ ਜੋੜਦਾ ਹੋਇਆ ਖੇਡ ਮੈਦਾਨ ਦੇ ਵਿੱਚ ਚੱਲ ਵੀ ਨਾ ਗਿਆ। ਉੱਧਰ ਸੁਖਰ ਦੀ ਕਬੱਡੀ ਪਾਉਣ ਦੇ ਲਈ ਵਾਧਾ ਹੋਇਆ, ਸੁਖਰ ਦਾ ਫਿਰ ਵੀ ਪਈ ਹੋਈ ਕਬੱਡੀ ਹੈ। ਉੱਧਰ ਚਾਰ ਜਾਫੀਆਂ ਕਲਸੀਆਂ ਦੀ ਟੀਮ ਨੇ ਤਿਆਰ, ਉੱਧਰ ਮਹਾਂਪੁਰਸ਼ ਬਾਬਾ ਗੁਰਦੀਪ ਸਿੰਘ ਦੀ ਚੰਦ ਬਣਾਉਣੇ ਵਾਲੇ, ਉਹ ਵੀ ਕਬੱਡੀ 365.com ਦੇ ਉੱਤੇ ਇਹਨਾਂ ਮੈਚਾਂ ਦਾ ਆਨੰਦ ਮਾਣ ਰਹੇ ਹੈ। ਆਪਾਂ ਧੰਨਵਾਦ ਕਰਦੇ ਹਾਂ। ਆਹ ਦੇਖੋ ਸਾਹਮਣੇ ਉਸ ਵੇਲੇ ਕਲਸੀਆਂ ਵਾਲਾ ਤੇ ਹਰਦਾਸੇ ਵਾਲਾ, ਹਰਦਾਸੇ ਵਾਲਾ ਮੇਰੇ ਵੀ ਪੁਆਇੰਟ ਤਲਵੰਡੀ ਭਾਈ ਦੀ ਟੀਮ ਨੇ ਇਸੇ ਜੁੜਦਾ ਹੋਈਆਂ ਟੀਮਾਂ ਜਲਦੀ ਤੋਂ ਜਲਦੀ ਗਰਾਊਂਡ ਦੇ ਵਿੱਚ ਆ ਜਾਵੇ। ਹਿੰਮਤਪੁਰਾ ਤੇ ਬਿਰਦੇ ਨੂੰ ਮੇਰੀ ਬੇਨਤੀ ਹੈ, ਟੀਮਾਂ ਜਲਦੀ ਨਾਲ ਕਬੱਡੀ ਦੇ ਅੱਗੇ ਆਉਣਗੀਆਂ। ਦੇਖੋ ਸਾਹਮਣੇ ਉਸ ਵੇਲੇ ਭਾਈ ਰਹੀਨ ਤੋਂ, ਉਹ ਵੀ ਮੇਰਾ ਬਾਈ ਨੈੱਟ ਦੇ ਨਾਲ ਆਪਣੇ ਨਾਲ ਜੁੜ ਚੁੱਕਿਆ ਗਗਨ ਰਹੀਨ ਤੋਂ। ਉੱਧਰ ਗਗਨ ਬਹਿਰੀਨ ਤੋਂ ਸਾਡਾ ਵੀਰ ਵੀ ਇਹਨਾਂ ਮੈਚਾਂ ਦਾ ਆਨੰਦ ਮਾਣ ਰਿਹਾ, ਆਪਾਂ ਧੰਨਵਾਦ ਕਰਦੇ ਹਾਂ। ਹਿੰਮਤਪੁਰਾ ਤੇ ਦਿਲਬਾ ਚੂੜ ਚੱਕ ਤੇ ਮੇਰੀ ਬੇਨਤੀ ਹੈ ਮੇਰੇ ਵੀਰ, ਥੋੜ ਫੋੜ ਚੀਮੇ ਦੀਆਂ ਟੀਮਾਂ ਤਿਆਰ ਰਹਿਣਗੀਆਂ। ਉੱਧਰ ਗੁਰੂ ਯਾਰੀ ਹੈ ਕਹਿੰਦੇ ਜਗਜੀਵਨ ਸਰਪੰਚ ਦੇ ਨਾਲ, ਨਾਲ ਗਗਨ ਮੋਗਾ ਦੀ ਹਰਦੀਪ ਟਾਵਰ, ਮੋਗਾ ਉੱਠੀ ਦਾ ਦਾਤਾ ਤੇ ਸੋਨੀ ਚੰਗਿਆੜਾ ਰਾਜੂ ਲੁਹਾਰੇ ਹੋਣੀ ਵੀਰ, ਇਹਨਾਂ ਮਿੱਤਰਾਂ ਦੇ ਵੀ ਧੰਨਵਾਦ ਹੈ। ਲਓ ਦੇਖੋ ਸਾਹਮਣੇ ਇਹ ਕਹਿੰਦੇ ਰਾਓ ਵਾਲੀਆ ਸ਼ੇਰਾ ਇਸ ਵੇਲੇ ਕਬੱਡੀ ਪਾ ਰਿਹਾ। ਉੱਧਰ ਦੇਖੋ ਸਾਹਮਣੇ ਜਾਫੀ ਨੇ ਕੀਤੀ ਟਰਾਈ, ਇਹ ਆ ਬਿੱਲਾ ਗਗੜੇ ਵਾਲਾ ਤਾਂ ਮੇਰੇ ਵੀਰ ਰਟੌਲਾ ਵਾਲੇ ਕਮਲ ਬਰਾੜ ਦਾ ਯਾਰ ਟਰਾਈ ਕਰ ਰਿਹਾ, ਪਰ ਪੁਆਇੰਟ ਇਸ ਵੇਲੇ ਰੇਡਰ ਦਾ ਕਮਲ ਬਰਾੜ ਆਖਦਾ ਵੀ ਇੱਕ ਆਈਫੋਨ 6 ਪਲੱਸ ਐਸ ਜਿਹੜਾ ਆਪਾਂ ਮਾਰੇ ਸੋਨੀ ਨੂੰ ਦੇਣਾ ਤੇ ਇੱਕ ਆਈਫੋਨ ਜਿਹੜਾ ਖੋਸਿਆਂ ਵਾਲੇ ਅਮਰੀਕ ਨੂੰ ਦੇਣਾ ਜਿਹੜੇ ਵੀ ਕਬੱਡੀ ਕੱਪ ਤੇ ਆਖਣਗੇ। ਆਹ ਦੇਖੋ ਸਾਹਮਣੇ ਇਸ ਵੇਲੇ ਕਬੱਡੀ ਪਾਉਣ ਦੇ ਲਈ ਰਾਜਨ ਗਬਰੋ ਜੱਸਾ ਚੰਦ ਪਾਣਿਆਂ ਵਾਲਾ ਵਧਿਆ ਹੋਇਆ ਖੇਡ ਕਬੱਡੀ ਦੇ ਮੈਦਾਨ ਦੇ ਵਿੱਚ ਪਾਈ ਹੋਈ ਕਬੱਡੀ ਹੈ। ਅਮਨਾ ਸਰਾਵਾਂ ਵਾਲਾ ਸਾਡਾ ਵੀਰ ਗਰਾਊਂਡ ਤੇ ਪਹੁੰਚ ਜਾਵੇ, ਉੱਧਰ ਪਈ ਹੋਈ ਕਬੱਡੀ ਜੱਸੇ ਦੀ ਹੈ ਖੇਡ ਦੇ ਮੈਦਾਨ ਦੇ ਵਿੱਚ। ਆਹ ਦੇਖੋ ਸਾਹਮਣੇ ਤਲਵੰਡੀ ਵਾਲਾ ਰਾਜਨ ਗਬਰੋ ਇਸ ਵੇਲੇ ਕਮਾਲ ਕਰ ਦਿੱਤੀ ਆ। ਹੁਣ ਪਲਸੀਆ ਵਾਲੇ ਨੂੰ ਵੀ ਕਹਿੰਦੇ ਬੜੀ ਭੀੜ ਜਿਹੜੀ ਪਈ ਆ ਵੀ ਉੱਧਰ ਜੱਫਾ ਜੱਸੇ ਨੂੰ ਲੱਗਿਆ ਤੇ ਪੁਆਇੰਟ ਬਰਾਬਰ ਕਰਨ ਦੇ ਲਈ ਇੱਕ ਪਾਸਾ ਕਰਨਾ ਪੈਣਾ। ਆਹ ਨੌਜਵਾਨ ਵੀ ਕਿੱਥੇ ਦੇ ਖੇਡਿਆ ਯੂਰਪ ਦੇ ਭੱਖ ਭੱਖ ਖੇਡ ਮੈਦਾਨਾਂ ਦੇ ਵਿੱਚ, ਉੱਧਰ ਕਹਿੰਦੇ ਕਰਤਾ ਗੱਡਾ ਨਹੀਂ ਜਾਂਦੇ, ਇਹ ਆ ਚੌਂਕੀ ਕਲਸੀਆਂ ਦੀ ਧਰਤੀ ਦਾ ਜਿਹਨੇ ਗਗੜੇ ਵਾਲੇ ਬਿੱਲੇ ਦੇ ਨਾਲ ਜੱਗੇ ਦਿਓਲ ਦੀ ਟੀਮ ਵੱਲੋਂ ਜੱਫੇ ਲਾਏ ਆ ਤੇ ਕਹਿੰਦੇ ਔਗਰਾ ਵਾਲੇ ਕ੍ਰਿਕਟਰ ਨੇ ਜਿਹੜਾ ਬੜਾ ਪਿਆਰ ਦਿੱਤਾ ਹੈ ਦੇ ਵਿੱਚ ਵੀ ਬੱਲੇ ਬੱਲੇ ਬਣਾਈ, ਇਟਲੀ ਦੇ ਵਿੱਚ ਵੀ ਬੱਲੇ ਬੱਲੇ ਬਣਾਈ, ਹੋਲੈਂਡ ਦਾ ਮਸਟੈਕ ਸ਼ਹਿਰ ਤੇ ਬੈਲਜੀਅਮ ਦੇ ਵਿੱਚ ਤਕੜੇ ਜੱਫੇ ਲਾਏ, ਉਸ ਸਮਾਂ ਯਾਦ ਹੋਣਾ ਦੁਨੀਆਂ ਨੂੰ। ਪਰ ਆਹ ਦੇਖੋ ਸਾਹਮਣੇ ਬਿੰਦੂ ਕਬੱਡੀ ਪਾ ਰਿਹਾ ਖੇਡ ਦੇ ਮੈਦਾਨ ਦੇ ਵਿੱਚ, ਬਿੰਦੂ ਵੀ ਪਾਈ ਹੋਈ ਕਬੱਡੀ। ਕਈ ਪਲੇਅਰ ਜਦੋਂ ਗੱਲ ਕਰਦੇ ਪੈਸਿਆਂ ਦੀ ਤੇ ਪਲੇਅਰ ਪਹਿਲਾਂ ਕਰਦੇ ਰਹਿੰਦੇ ਵੀ ਪੈਸੇ ਕਿਤੇ ਬਾਅਦ ਦੇ ਵਿੱਚ ਕੋਈ ਚੂਚਾ ਕਰਕੇ ਕੱਟ ਨਾ ਲਈ ਜਾਣ, ਬਿੱਲਾ ਕਹਿੰਦਾ ਵੀ ਸਨ ਦੇ ਵਿੱਚ ਔਗਰਾਂ ਵਾਲਾ ਜੱਟ ਹੈ।
ਕੋਈ ਮਜ਼ਾਕ ਮਾਰ ਜੂ ਪਹਿਲਾਂ ਖਿਡਾਰੀਆਂ ਨੂੰ ਡਰ ਥੋੜਾ ਬਹੁਤਾ ਰਹਿੰਦਾ ਤੇ ਕਲਿੱਕਰ ਕਹਿੰਦਾ ਥੰਮ ਇਹ ਏਰੀਆ ਦਾ ਕਹਿੰਦੇ ਥੰਮ ਨਾ ਉਹ ਗੁੜੀਆ ਭਰ ਦੇ ਵਿੱਚ ਹੈ ਉਹਦੇ ਸੁੱਖ ਦੀ ਭਾਈ ਕਬੱਡੀ ਹੈ ਜਿਹੜੇ ਪਾਪ ਦੇ ਵੀ ਕਬੱਡੀ ਖੇਡੀ ਆ ਉੱਧਰ ਕਹਿੰਦੇ ਇਸ਼ਾਰਾ ਜਿਹੜਾ ਪੁਆਇੰਟ ਰੇਡਰ ਦੇ ਹਿੱਸੇ ਜੁੜਦਾ ਹੋਇਆ ਬੜੀ ਧੂੜ ਵਾਲਾ ਫੈਸਲਾ ਕਰਦਾ ਵੀ ਆਹ ਪੁਆਇੰਟ ਰੇਡਰ ਦੇ ਹਿੱਸੇ ਹੈ ਮੇਰੀ ਬੇਨਤੀ ਹੈ ਤਿੜਪਾ ਤੇ ਹਿੰਮਤਪੁਰ ਦੋਨੇ ਟੀਮਾਂ ਜਲਦੀ ਤੋਂ ਜਲਦੀ ਗਰਾਊਂਡ ਦੇ ਵਿੱਚ ਆ ਜਾਵੇ ਅਗਲਾ ਮੈਚ ਉਹਨਾਂ ਦਾ ਖੇਡ ਕਬੱਡੀ ਸਰਦਾਰ ਦੀ ਤੇ ਮੈਂ ਕਿਤੇ ਯਾਰ ਲਓ ਦੇਖੋ ਸਾਹਮਣੇ ਇਸ ਵੇਲੇ ਨਾਨਣ ਗੱਭਰੂ ਇੰਨਗੜ ਵਾਲਾ ਨਰਿੰਦਰ ਸਿੰਘ ਨਿੰਦੂ ਵਧਿਆ ਜਾਂ ਨਿੰਦੂ ਨੂੰ ਜੱਫਾ ਲੱਗ ਜਾਏ 500 ਰੁਪਇਆ ਆਊਗਾ ਉੱਧਰ ਸਾਡੇ ਵੀਰ ਹਰ ਭਗਵਾਨ ਸਿੰਘ ਦੀ ਆਸਟ੍ਰੇਲੀਆ ਵਾਲੇ ਉਹ ਕਹਿੰਦੇ ਜਿਹੜਾ ਵੀ ਜਾਫੀ ਨਿੰਬੂ ਨੂੰ ਜੱਫਾ ਲਾਵੇ ਆਪਾਂ 500 ਰੁਪਇਆ ਦੇਵਾਂਗੇ ਦੇਖੋ ਗਗਨਾ ਤਲਵੰਡੀ ਵਾਲਾ ਤੇ ਪਰ ਇੰਨਗੜ ਵਾਲਾ ਜੱਟ ਭੱਜਾ ਆਉਂਦਾ ਉਹ ਪੁਆਇੰਟ ਕਹਿੰਦੇ ਰੇਡਰ ਦਾ ਰਾਓ ਵਾਲੀਆ ਸ਼ੇਰਾ ਅਗਲੀ ਕਬੱਡੀ ਪਾਉਣ ਦੇ ਲਈ ਵਾਧਾ ਹੋਇਆ ਲੋਹਾਰੇ ਦੀ ਧਰਤੀ ਤੇ ਅੱਜ ਚੜ ਚੜ ਪੈਂਦੀ ਹੈ ਕਬੱਡੀਆਂ ਉੱਧਰ ਕਹਿੰਦੇ ਕੌਣ ਖੋੜ ਦੀਆਂ ਰੇਸਾਂ ਦੇਵੇਗਾ ਤੇਰਾ ਮਾਰੂ ਸਿਲਫ ਉੱਤੇ ਕਹਿੰਦੇ ਪਰਮਾਤਮਾ ਨੂੰ ਪਤਾ ਉੱਧਰ ਕਬੱਡੀ ਖੇਡ ਦੇ ਮੈਦਾਨ ਦੇ ਵਿੱਚ ਲਓ ਜੱਸਾ ਕਹਿੰਦੇ ਕਬੱਡੀ ਪਾ ਰਿਹਾ ਪੋਲੇ ਪੋਲੇ ਕਦਮ ਪੈਂਦਿਆਂ ਵਿਰੋਧੀਆਂ ਦੇ ਪਿੰਡ ਦੇ ਵਿੱਚ ਕਿ ਖੇਡ ਦੇ ਮੈਦਾਨ ਵਿੱਚ ਖਿੱਚਦੀ ਲਕੀਰ ਅੱਜ ਪਤਾ ਲੱਗੂ ਕਿਹਦਾ ਤਕੜਾ ਸਰੀਰ ਫਿੱਟੂ ਸਰਦੇ ਵਾਂਗੂ ਭਾ ਦਿਓ ਕਬੱਡੀਆਂ ਜਿੱਤਣ ਨਹੀਂ ਦੇਣੇ ਹੋਰ ਮਿੱਤਰੋ ਚੁੰਮਣਾ ਲਾ ਕੇ ਦੌੜਿਆ ਪੱਟਾਂ ਦਾ ਪੂਰਾ ਜ਼ੋਰ ਮਿੱਤਰੋ ਔਰ ਸਾਹਮਣੇ ਪਿਆ ਕੱਪਕੀ ਨੇ ਚੁੰਮਣਾ ਲਾ ਕੇ ਦੌੜਿਆ ਪੱਟਾਂ ਦਾ ਪੂਰਾ ਜ਼ੋਰ ਮਿੱਤਰੋ ਦੇਖੋ ਕੀ ਟੀਮ ਜਿਹੜਾ ਤੇ ਹਿੰਮਤਪੁਰ ਦੋਨੇ ਟੀਮਾਂ ਜਲਦੀ ਦੌੜ ਦੇ ਵਿੱਚ ਆ ਜਾਵੇ ਮੇਰੀ ਬੇਨਤੀ ਹੈ ਜਿਹੜਾ ਤੇ ਹਿੰਮਤਪੁਰ ਦੋਨੇ ਟੀਮਾਂ ਜਲਦੀ ਤੋਂ ਜਲਦੀ ਗਰਾਊਂਡ ਦੇ ਵਿੱਚ ਪੁੱਜਣ ਦੀ ਕਿਰਪਾਲਤਾ ਕਰਨ ਲਓ ਸਾਹਮਣੇ ਕਹਿੰਦੇ ਸਵਾਲ ਕਰ ਦਿੱਤਾ ਇਹ ਕਹਿੰਦੇ ਵੀ ਮੁੰਡਾ ਬਾਅਦ ਦੇ ਵਿੱਚ ਆਇਆ ਇੰਦਰਜੀਤ ਕਰਸੀਏ ਵਾਲਾ ਕਿਉਂਕਿ ਥੋੜੀ ਪ੍ਰੋਬਲਮ ਸੀਗੀ ਕਹਿੰਦੇ ਕਰੋਕਰਾਂ ਵਾਲਾ ਕਹਿੰਦਾ ਵੀ ਲੋਹਾਰੇ ਦਾ ਕੱਪ ਮੇਰੇ ਘਰ ਦਾ ਕੱਪ ਹੈ ਤੇ ਤੈਨੂੰ ਆਉਣਾ ਹੀ ਪੈਣਾ ਹੈ ਤੇ ਯਾਰ ਕਹਿੰਦੇ ਯਾਰੀ ਪਗਾਉਣ ਦੇ ਲਈ ਪੁੱਜਾ ਇੱਧਰ ਦੇਖੋ ਸਾਹਮਣੇ ਕੌਣ ਸਿੱਧੂ ਕਬੱਡੀ ਪਾ ਰਿਹਾ ਖੇਡ ਦੇ ਮੈਦਾਨ ਦੇ ਵਿੱਚ ਇਹ ਮੁੱਲ ਦੇ ਪੁਆਇੰਟਾਂ ਦੇ ਹਰ ਪਵਾਨ ਆਸਟ੍ਰੇਲੀਆ ਵੱਲੋਂ 1000 ਰੁਪਇਆ ਆਊਗਾ ਜੀ ਦਰਸ਼ਕ ਸਿੰਘ ਕਨੇਡਾ ਕਮੇਟੀ ਮੈਂਬਰ ਉਹਨਾਂ ਵੱਲੋਂ 200 ਰੁਪਇਆ ਜਿਹੜਾ ਨਿੰਦੂ ਨੂੰ ਜੱਫਾ ਲਾਊ ਉੱਧਰ 200 ਰੁਪਇਆ ਦਿੱਤਾ ਜਾਣਾ ਜਿਹੜਾ ਵੀ ਨਿੰਦੂ ਨੂੰ ਜੱਫਾ ਲਾਵੇ ਤੇ 500 ਰੁਪਇਆ ਹਰ ਭਗਵਾਨ ਆਸਟ੍ਰੇਲੀਆ ਵੱਲੋਂ 700 ਲੱਗਿਆ ਹੋਇਆ ਹਜ਼ਾਰ ਆਉਣੇ ਜਾਂ ਨਿੰਦੂ ਨੂੰ ਜੱਫਾ ਲੱਗੋ ਹਜ਼ਾਰ ਹੋ ਗਿਆ ਮੇਰੇ ਵੀਰੋ ਹਰ ਭਗਵਾਨ ਆਸਟ੍ਰੇਲੀਆ ਵਾਲਾ ਕਹਿੰਦਾ 1000 ਰੁਪਇਆ ਆਪਣੇ ਵੱਲੋਂ ਹੈ 200 ਰੁਪਇਆ ਦਰਸ਼ਨ ਸਿੰਘ ਜੀ ਕਨੇਡਾ ਵਾਲੇ ਸਾਡੇ ਕਮੇਟੀ ਮੈਂਬਰ ਉਹਨਾਂ ਵੱਲੋਂ ਹੈ ਪਰ ਕਬੱਡੀ ਕਹਿੰਦੇ ਰਾਓ ਵਾਲੀ ਹੈ ਸ਼ੇਰੇ ਦੀ ਪੈਂਦੀ ਹੈ ਤੇ ਦੁਨੀਆ ਵਹਿੰਦੀ ਹੈ ਅੱਜ ਲੋਹਾਰੇ ਦੇ ਕਬੱਡੀ ਕੱਪ ਦੇ ਰੌਣਕ ਵੱਖਰੀ ਹੈ ਮੇਰੇ ਵੀਰੋ ਅੱਜ ਪੂਰੇ ਪੰਜਾਬ ਭਰ ਦੇ ਸਟਾਰ ਖੇਡੇ ਇਸ ਧਰਤੀ ਦੇ ਉੱਤੇ ਤੇ ਮੇਰਾ ਫੱਕਰ ਬਾਬਾ ਦਾਮੂ ਸ਼ਾਹ ਜੀ ਦੀ ਤੇ ਮੇਰਾ ਮੇਰੇ ਵੀਰੋ ਫੱਕਰ ਬਾਬਾ ਦਾਮੂ ਸ਼ਾਹ ਜੀ ਦੀ ਮੈਂ ਵੀ ਧੂੜ ਵਾਲਿਆ ਪੁਆਇੰਟ ਦੱਸੀ ਕੀ ਰਾਨਾ ਕਰਦਾ ਤੇ ਪੁਆਇੰਟ ਰੇਡਰ ਦਾ ਜੱਸਾ ਚੰਦ ਪੁਰਾਣਿਆਂ ਵਾਲਾ ਕਬੱਡੀ ਪਾਓ ਉੱਧਰ ਮਹਾਂਪੁਰਸ਼ ਬਾਬਾ ਗੁਰਦੀਪ ਸਿੰਘ ਜੀ ਚੰਦ ਪੁਰਾਣੇ ਵਾਲੇ ਉਹ ਵੀ ਕਬੱਡੀ 362 ਡਾਟ ਕਾਮ ਦੇ ਜ਼ਰੀਏ ਨਾਲ ਮੈਚਾਂ ਦਾ ਆਨੰਦ ਮਾਣ ਰਹੇ ਹੈ ਔਰ ਜੋਧਾ ਆਸਟ੍ਰੇਲੀਆ ਵਾਲਾ ਇੱਕ ਜੋਧਾ ਇਟਲੀ ਰੋਜ ਬੈਠਾ ਆਪਣੇ ਮਿੱਤਰਾਂ ਦੇ ਨਾਲ ਇਹਨਾਂ ਮੈਚਾਂ ਦਾ ਆਨੰਦ ਮਾਣ ਰਿਹਾ ਹੈ ਹਰ ਭਗਵਾਨ ਹੋਣੀ ਜੁੜੇ ਹੋਏ ਆ ਦੇਖੋ ਸਾਹਮਣੇ ਇਸ ਵੇਲੇ ਕਬੱਡੀ ਪੈਂਦੀ ਹੈ ਤੇ ਦੁਨੀਆ ਵਹਿੰਦੀ ਆ ਮੇਰੇ ਵੀਰੇ ਇਹ ਆ ਲਿਆਕਤ ਅਲੀ ਗਾਲਬ ਰਣ ਸਿੰਘ ਪਿੰਡ ਦਾ ਬਿੱਲਾ ਸਿੱਧਵਾਂ ਮਾਰੇ ਗੁਲਜ਼ਾਰ ਦੇ ਮਾਮੇ ਦਾ ਪੁੱਤ ਵਿਸਲ ਮਾਰ ਰਿਹਾ ਇਹ ਪੁਆਇੰਟ ਮੇਰੇ ਵੀਰੇ ਰੇਡਰ ਦਾ ਪੁਆਇੰਟ ਮੇਰੇ ਵੀਰੇ ਰੇਡਰ ਦਾ ਸੁੱਖ ਕਬੱਡੀ ਪਾਉਣ ਜਾ ਰਿਹਾ ਖੇਡ ਮੈਦਾਨ ਦੇ ਵਿੱਚ ਸੁੱਖ ਦੀ ਕਬੱਡੀ ਪੈਂਦੀ ਹੈ ਤੇ ਦੁਨੀਆ ਵਹਿੰਦੀ ਹੈ ਕਿ ਪਹਿਲਾਂ ਖੇਡ ਸੀ ਪੰਜਾਬੀਆਂ ਦੀ ਘੋਲ ਸੋਚੀ ਪੱਕੀ ਜੰਮੀ ਉਹਦੇ ਤੇ ਕਬੱਡੀ ਬੜੀ ਕਰ ਗਈ ਤਰੱਕੀ ਉਹ ਜਾਂਦੇ ਰਹੇ ਬਾਈ ਜਿਨ੍ਹਾਂ ਕਾਢੇ ਦੀ ਕੱਢੀ ਕਹਦਾ ਜੋਧਿਆ ਪੰਜਾਬੀ ਜੀ ਨੇ ਖੇਡੀ ਨੀ ਕਬੱਡੀ ਕਹਦਾ ਜੋਧਿਆ ਪੰਜਾਬੀ ਜੀ ਨੇ ਖੇਡੀ ਨੀ ਕਬੱਡੀ ਉੱਧਰ ਮੇਰੀ ਬੇਨਤੀ ਹੈ ਲੱਖਾਂ ਖੋਸਿਆ ਬਿੱਟੂ ਨੂੰ ਮਿਲ ਲਵੇ ਸਟੇਜ ਦੇ ਲਾਗੇ ਇੱਕੀ ਸਟੇਜ ਦੇ ਲਾਗੇ ਕਿਰਪਾ ਕਰਕੇ ਮਿਲ ਲਵੇ ਜਿਹੜਾ ਤੇ ਹਿੰਮਤਪੁਰਾ ਦੋਨੇ ਟੀਮਾਂ ਜਲਦੀ ਤੋਂ ਜਲਦੀ ਗਰਾਊਂਡ ਦੇ ਵਿੱਚ ਪੁੱਜਣ ਦੀ ਕਿਰਪਾਲਤਾ ਕਰਨ ਉੱਧਰ ਕਹਿੰਦੇ ਨਿੰਦੂ ਦਾ ਇੰਗੜ ਪੈਂਦਾ ਲਓ ਨਿੰਦੂ ਦੀ ਪਾਈ ਕਬੱਡੀ ਦੇ ਗਗਨਾ ਕਹਿੰਦੇ ਕੀੜਾ ਜਾਫੀ ਆ ਲਓ ਗਗਨ ਨੇ ਟਰਾਈ ਕੀਤੀ ਆ ਇਹ ਆ ਨਿੰਦੂ ਇੰਗੜ ਵਾਲਾ ਜਿਹਦੇ ਪੁਆਇੰਟਾਂ ਦੇ ਕਹਿੰਦੇ ਟਵਿੰਕਲ ਖੰਨਾ ਦੇ ਵੀ ਭੰਗੜਾ ਪਾਇਆ ਕਿਉਂਕਿ ਟਵਿੰਕਲ ਖੰਨਾ ਅਕਸ਼ੇ ਕੁਮਾਰ ਦੇ ਘਰ ਵਾਲੀ ਕੁਮਾਰ ਦੀ ਟੀਮ ਖਾਲਸਾ ਵਾਰੀ ਅਸ ਜਿਹਨੇ ਲੀਗ ਮੈਚਾਂ ਦੇ ਵਿੱਚ ਧੁੰਦ ਪਾਈ ਉਹਦੇ ਭੰਗੜਾ ਤਾਂ ਪਾਇਆ ਸੀ ਵੀ ਨਿੰਦੂ ਨੇ ਸਿਰੇ ਦੀ ਖੇਡ ਖੇਡੀ ਆ ਕਹਿੰਦੇ ਕਬਰੂ ਪਾਓ ਸ਼ੇਰਾ ਰਾਊ ਆਉਂਦੀ ਧਰਤੀ ਦਾ
ਡੇਰਾ ਰਾਉਵਾਲੀਆ ਇੱਕ ਸੁੰਦਰ ਜਿਹਾ ਇੱਕ ਤਾਂ ਵਾਦਾ ਕਰਦਾ ਆਪਣੀ ਟੀਮ ਦੇ ਲਈ ਜੱਸੇ ਪਾਲ ਕਬੱਡੀ ਨੌਜਵਾਨ ਜੱਸਾ ਵੀ ਕਹਿੰਦੇ ਕੈਨੇਡਾ ਖੇਡਿਆ ਜਿਹੜਾ ਕੈਨੇਡਾ ਖੇਡਦਾ ਉਹਨੂੰ ਕਹਿੰਦੇ ਡਾਲਰ ਮਿਲਦੇ ਆ ਖੇਡਦਾ ਪਾਊਂਡ ਮਿਲਦੇ ਆ ਜਿਹੜਾ ਯੂਰਪ ਖੇਡਦਾ ਯੂਰੋ ਮਿਲਦੇ ਆ ਜਿਹੜਾ ਦੁਬਈ ਖੇਡਦਾ ਡਰਾਮ ਮਿਲਦੇ ਆ ਜਿਹੜਾ ਮਲੇਸ਼ੀਆ ਖੇਡਦਾ ਰੇਟ ਮਿਲਦੇ ਆ ਤੇ ਜਿਹੜੇ ਲੋਹਾਰੇ ਖੇਡਦੇ ਆ ਉਹਨਾਂ ਨੂੰ ਲੱਖਾਂ ਰੁਪਈਏ ਤੇ ਟਰੈਕਟਰ ਮਿਲਦੇ ਆ ਅੱਜ ਕੱਲ੍ਹ ਟਰੈਕਟਰ ਦਿੱਤੇ ਜਾਣਗੇ ਲੋਹਾਰੇ ਦੀ ਧਰਤੀ ਕਰਮਾਂ ਵਾਲੀ ਧਰਤੀ ਆ ਸਤਨਾਮ ਦੁਬਈ ਤੋਂ ਪਾਪਾ ਕਨੇਡਾ ਤੋਂ ਸੀਰਾ ਕਹਿਣਗੇ ਤੋਂ ਸਾਡਾ ਵੀਰ ਜੁੜਿਆ ਹੋਇਆ ਉਹ ਵੀ ਮੁਬਾਰਕਾਂ ਦੇ ਰਿਹਾ ਆਪਾਂ ਦਿਲੋਂ ਧੰਨਵਾਦ ਕਰਦੇ ਹਾਂ ਜੱਸੇ ਨੇ ਇਸ਼ਾਰਾ ਕਰ ਦਿੱਤਾ ਵੀ ਮੈਚ ਜਿਹੜਾ ਸਮਾਪਤ ਹੋ ਗਿਆ ਮੈਚ ਜਿਹੜਾ ਮੇਰੇ ਵੀਰ ਸਮਾਪਤ ਹੈ ਉੱਧਰ ਪੁਆਇੰਟ ਲਿਆ ਵੀ ਦੱਸਿਆ ਕੀ ਲੇਖਾ ਜੋਖਾ ਆਪਾਂ ਦਰਸ਼ਕਾਂ ਨੂੰ ਪੁਆਇੰਟ ਜਿਹੜੇ ਸਾਂਝੇ ਕਰਾਂਗੇ ਵੀ ਕਿਹੜੀ ਟੀਮ ਦੇ ਜਿਹੜੇ ਕਿੰਨੇ ਪੁਆਇੰਟ ਹੈ ਜੱਸਾ ਵੀ ਸਾਡਾ ਵੀ ਸਵਾਵਾਂ ਦੇ ਰਿਹਾ ਕਲਸੀਆਂ ਦੇ ਮੇਰੇ ਵੀਰ ਸਾਢੇ 12 ਪੁਆਇੰਟ ਹੈ ਸਾਢੇ 12 ਪੁਆਇੰਟ ਕਲਸੀਆਂ ਦੇ ਤੇ ਤਲਵੰਡੀ ਭਾਈ ਦੇ 9 ਪੁਆਇੰਟ ਹੈ ਕਲਸੀਆਂ ਦੀ ਟੀਮ ਇਸ ਮੈਚ ਦੀ ਜੇਤੂ ਟੀਮ ਹੈ ਕਲਸੀਆਂ ਦੀ ਟੀਮ ਇਸ ਮੈਚ ਦੀ ਜੇਤੂ ਟੀਮ ਹੈ ਉੱਧਰ ਸਾਰੇ ਵੀਰਾਂ ਦੇ ਬਹੁਤ ਵੱਡੇ ਧੰਨਵਾਦ ਹੈ ਹਾਰਵਰਡ ਕਾਨਵਰ ਸਕੂਲ ਵਾਲੇ ਜਗਦੀਪ ਦੇ ਨਵਦੀਪ ਬਰਾੜ ਕਨੇਡਾ ਨਾਲ ਗੁਰਵਿੰਦਰ ਭਾਂਗਰ ਜੀ ਜਗਜੀਵਨ ਸਰਪੰਚ ਉਹਨਾਂ ਦੇ ਨਾਲ ਕੁੜੀਆਂ ਰਿਸ਼ਤੇਦਾਰੀਆਂ ਮੇਰੇ ਵੀਰ ਵੱਡੇ ਧੰਨਵਾਦ ਹੈ ਉੱਧਰ ਸਰਦਾਰ ਸਾਧੂ ਸਿੰਘ ਜੀ ਪ੍ਰਧਾਨ ਸਾਹਿਬ ਆ ਉਹਨਾਂ ਦੀ ਸਾਰੀ ਕਮੇਟੀ ਦੇ ਯਾਰ ਮੇਰੇ ਬਾਈ ਜਾਲਦੀਆਂ ਯਾਰ ਜਾਲੀਆਂ ਟੁੱਟ ਜਾਣੀਆਂ ਬਾਈ ਬਣੇ ਯਾਰ ਉੱਪਰ ਨਾ ਚੜੋ ਬੇਨਤੀ ਆ ਬਾਈ ਹੱਥ ਬੰਨ ਕੇ ਜੇ ਜਾਲੀਆਂ ਟੁੱਟ ਗਿਆ ਇਹਦੀ ਮਾਇਆ ਬਾਬਾ ਜੀ ਦੇ ਖਜ਼ਾਨੇ ਚੋਂ ਹੀ ਜਾਣੀ ਆ ਤੇ ਕਿਸੇ ਜੇਬ ਚੋਂ ਨਹੀਂ ਜਾਣੀ ਬਾਈ ਬੇਨਤੀ ਆ ਇੱਧਰ ਮੈਚ ਮੇਰੇ ਵੀਰੋ ਹਿੰਮਤਪੁਰਾ ਤੇ ਦਰਬੇ ਦੀਆਂ ਟੀਮਾਂ ਦੇ ਦਰਮਿਆਨ ਉਧਰ ਲਾਡੀ ਨੇ ਕਹਿੰਦੇ ਬੜੇ ਪਿਆਰ ਦਾ ਆਖਿਆ ਵੀ ਜਾਲ ਆ ਜਿਹੜਾ ਥੋੜਾ ਜਿਹਾ ਆਪਾਂ ਧਿਆਨ ਰੱਖਣਾ ਜਾਲੀਆਂ ਦਾ ਇਹ ਮੇਰੀ ਬੇਨਤੀ ਆ ਮਾਲੇ ਵਾਲੇ ਕਹਿੰਦੇ ਜਰਨੈਲ ਨੇ ਵੱਡਾ ਪ੍ਰਬੰਧ ਕੀਤਾ ਉਸ ਵੀਰ ਦਾ ਧੰਨਵਾਦ ਹੈ ਕਿਉਂਕਿ ਜਾਲ ਕਹਿੰਦੇ ਬੜਾ ਪਿਆਰਾ ਹੈ ਉਧਰ ਮੈਚ ਵੀ ਕਹਿੰਦੇ ਪੂਰੇ ਸਿਰੇ ਦਾ ਸ਼ੁਰੂ ਹੋ ਜਾ ਰਿਹਾ ਹੈ ਇੱਕ ਪਾਸੇ ਕਹਿੰਦੇ ਬਿੜਬੇ ਦੀ ਟੀਮ ਹੈ ਤੇ ਦੂਜੇ ਪਾਸੇ ਟੀਮ ਕਹਿੰਦੇ ਸਿਰੇ ਦੀ ਟੀਮ ਹਿੰਮਤਪੁਰੇ ਦੀ ਟੀਮ ਜੇ ਖੇਪਲ ਵਾਲੇ ਰਾਜ ਦਾ ਵੀ ਕਹਿੰਦੇ ਨਾਮ ਚੱਲਿਆ ਹੈ ਤੇ ਉਧਰ ਕਹਿੰਦੇ ਵੀ ਜੰਬੋ ਜਿੱਤ ਵਰਗੇ ਬਾਲਿਆਵਾਲੀ ਦਾ ਸੀਰਾ ਵੀ ਪੁੱਜਾ ਹੋਇਆ ਹੈ ਵੀਰ ਪਿੰਡੀਆ ਕਹਿੰਦੇ ਸੋਨੀ ਵੀ ਪੁੱਜਾ ਹੋਇਆ ਹੈ ਕਬੱਡੀ ਦੇ ਮਾਨ ਫੇਰ ਪੁੱਜੇ ਹੋਏ ਆ ਰਾਜ ਦਾ ਕਹਿੰਦੇ ਜਖੇਪਲ ਪਿੰਡ ਹੈ ਉਹ ਵੀ ਕਹਿੰਦੇ ਸਿਰੇ ਦਾ ਜਾਫੀ ਪੁੱਜਾ ਹੋਇਆ ਰਾਜ ਜਖੇਪਲ ਪਿੰਡ ਵਾਲ ਉਹੀ ਪਿੰਡ ਕਹਿੰਦੇ ਕੰਮੀ ਬਾਈ ਦਾ ਪਿੰਡ ਹੈ ਜਿਹੜਾ ਕਹਿੰਦਾ ਉਹਦਾ ਵੀ ਜੀ ਨੀ ਜਾਨ ਨੂੰ ਕਰਦਾ ਰਹੀ ਉਹ ਕੰਮੀ ਬਾਈ ਦਾ ਕਹਿੰਦੇ ਜਖੇਪਲ ਪਿੰਡ ਹੈ ਆਪਣਾ ਸ਼ਰਾਬਾ ਵਾਲਾ ਗਰਾਊਂਡ ਸੰਪਰਕ ਕਰੇਗਾ ਨਾਲ ਹੀ ਮੇਰੀ ਬੇਨਤੀ ਹੈ ਚੂਰ ਚੱਕ ਤੇ ਜੋਧਪੁਰ ਚੀਮਾ ਆਪਣਾ ਸਰਾਣਾ ਵਾਲਾ ਗਰਾਊਂਡ ਚ ਆ ਜਾਵੇ ਉਹ ਵੀਰ ਨੂੰ ਮੇਰੀ ਬੇਨਤੀ ਆ ਜੋ ਪਹਿਲੀ ਕਬੱਡੀ ਦੇ ਕਹਿੰਦੇ ਕਰਤਾ ਗੱਡਾ ਲਈ ਜਾਵੇ ਉਹ ਫਿਰ ਕਹਿੰਦੇ ਸਿਰੇ ਦੀ ਕੈਂਚੀ ਲੱਗੀ ਹੋਈ ਹੈ ਉੱਧਰ ਦੇਖ ਵੀ ਆ ਉਹ ਕਿਹੜਾ ਵਾਲਿਆ ਸਿਰਾ